जाओ पहले उस आदमी का साइन लेकर आओ जिसने मेरी माँ को गाली देकर नौकरी से निकाल दिया था। अगर आज शहनशाह इंसाफ के पर्दे में अपनी शिकस्त का इंतकाम लेना ही चाहते हैं जो कभी सड़कों पे और चराहों पे लगा करते हैं। राज डिंपल वेलकम, की हाल चाल? बढ़िया जी, सत श्री अकाल जी। सत श्री अकाल, सत श्री अकाल। तरनम, मतलब थोड़ी स्माइल देख रही है ते दो बात की बढ़िया होता है। आ मेरी स्माइल ले करके ड्रीम लैंड। हां, क्योंकि मैं दो एपिसोड देखे राती बैके एंड इट्स अमेजिंग, एब्सोल्युटली अमेजिंग। मैंने बस एक शिकायत है, एक तो पहला थैंक यू मैंने एपिसोड भेजन वास्ते, दूजा मैं ए रह गया भी हाय हूँ इस तो अगे की होगा, मैं कदों पता लगेगा हूँ मैं कितनी उड़ीक करनी पैनी है अगले एपिसोड वास्ते। थोड़ी है जी, ट्रेलर आ जाना बस जल्दी। सारे एपिसोड देख सकूंगी एक एक करके हफ्ते हफ्ते बाद। हुण राज ने फिल्म इंडस्ट्री दे विच जिन्ना कमाल दा काम कीता, हुण बस वैब सीरीज ते आपां जोर लावांगे, है ना? क्योंकि आउटलॉ दे विच इन्नी बल्ले बल्ले हो चुकी है हुण ते हुण ड्रीमलैंड। राज, ये जिहड़ा सिलसिला है वैब सीरीज वाला, आर यू एंजॉयिंग इट? किदां लग रहा है, किन्ना क वखरा? हाँ जी, मैं लगता है वैब सीरीज से ज्यादा थोड़े को करन होंगे एक्टर को। जो वैब सीरीज फिल्म होंगी तो बहुत काल होंगी है जी, क्योंकि तुम 2 घंटे मिटना होंगे। वैब सीरीज के एक्टर जिन्ना चाहे आपके आप एक्सप्लोर कर सकता है, खुल के एक्ट कर सकता है, टाइम ले सकता है, होल्ड कर सकता है, जिन्या भी एक्टिंग भाषावान आप कह सकते हो सब कुछ कर सकते। तो वैब सीरीज एक डिफरेंट मतलब एक्सपीरियंस है। तो मैं 2 वैब सीरीज कर लिया, मैंने यकीन नहीं हो रहा पर ये मतलब भी वधिया एक्सपीरियंस रहा। जिवें डिंपल ने जिस तरह काम लिया, मैं पहला वैब सीरीज काम नहीं सी कीता, तां डिंपल ने बहुत ठहराव नाल काम लिया जो मैं पहला नहीं कीता सी, वो भी करवाया डिंपल ने मेरे तां। अच्छा, ये बड़ी हैरानी की गल हुई, मैं सच्ची नहीं सी एक्सपैक्ट कर रही कि राज दा ये वाला जिहड़ा रूप है ना वो देखण नूं मिलेगा। डिंपल, जदों तुसीं किसी एक्टर नूं देखते हो ना रोल्स दे विच, फ्रस्ट्रेशन हर एक्टर की भी होंदी है। और राज ते मैं इस बारे गल पहलां भी कर चुके हैं कि जे तुसीं एक तरह का रोल करते हो तो तुसीं इक्को तरह के रोल करते रहने हो, क्योंकि बाकी लोग जिहड़े ने तुहानूं देख ही नहीं सकते वक्रे रूप च। तुसीं राज नूं इस धर्मिंदर के कैरेक्टर दे विच किद्दां इमेजिन कीता? एक्चुअली मतलब बाई दी एक्टिंग नू लैके तो कोई डाउट ही है नहीं, वीरा बहुत वधिया एक्टर आ, मच्योर आ। ते किते ना किते जदों आपां नू भी एक हुंदी आ क्रियोसिटी जी के इस तो हट के किवें ओह परफॉर्म करूगा करैक्टर, ते ओह क्रियोसिटी मेरे ख्याल च ओहनू पॉजिटिव लैके गए थोड़ा जिहा। आपदे लई भी ऐ सीगे थोड़ा डिफरेंट ट्रैक आ, ते मजा आऊगा, कुछ नवां देखण नू मिलूगा करैक्टर तो भी एक्टर तो भी। तो गुड सी, वधिया सी, जिवें प्लान कीता ओह उस तो वधिया निकल के आया। अच्छा, ड्रीमलैंड दा ट्रेलर देख के थोड़ा जिहा आइडिया हो जाता भी कादे बारे आ, पर जे तुसीं इस नूं डिस्क्राइब करना होवे इस वैब सीरीज़ नूं, जे मैं इहदे एपीसोड नहीं देखे होंदे फर्ज करो, या किसी ने ट्रेलर नहीं देखा, तो किद्दां डिस्क्राइब करोगे? हुण डिस्क्राइब तो मेरे ख्याल से राजवीरा भी कर सकदा क्योंकि इन्होंने लिखी भी है गुरदीप ने ते राज भाई उन्होंने लिखी है जी। तुसीं इह कह सकदे हो इक गुरदीप मनाली आ। हाँ जी, तुसीं इह कह सकदे हो भी असीं जे इहनूं इन शॉर्ट नबेड़ना होवे कि इहदा सारांश की है, ते हरेक मतलब नौजवान चाहे वह मुंडा है जां कुड़ी है, जदों उह सुपने देखदा आपदे करियर नूं लैके फ्यूचर नूं लैके, ते उसनूं उहनां नूं परस्यू करन लई अगे वधदा है, ਉਹਨੂੰ ਹਰੇਕ ਦੀਆਂ ਲਾਈਫ ਦੇ ਵਿੱਚ ਸਰਕਮਸਟੈਂਸ ਵੱਖੋ ਵੱਖਰੇ ਹੁੰਦੇ ਆ, ਉਹਨਾਂ ਨੂੰ ਅਲੱਗ ਅਲੱਗ ਥਾਵਾਂ ਤੇ ਲੈ ਕੇ ਜਾਂਦੇ ਆ, ਤੇ ਕਈ ਆਪਣੇ ਜਿਹੜੇ ਟੀਚੇ ਉਹਨਾਂ ਨੇ ਮਿੱਥੇ ਹੁੰਦੇ ਆ ਉਹਨਾਂ ਤੇ ਖੜੇ ਰਹਿੰਦੇ ਆ, ਹੋਲਡ ਕਰਦੇ ਆ, ਕਈ ਫਿਰ ਜਿਵੇਂ ਵਹਾਅ ਨਾਲ ਵਹਿੰਦੇ ਵਹਿੰਦੇ ਤੁਰੇ ਜਾਂਦੇ ਜਿਵੇਂ ਲਾਈਫ ਉਹਨਾਂ ਨੂੰ ਰਾਹ ਦਿਖਾਉਂਦੀ ਆ। ਇਹ ਉਹੀ 5-6 ਜਿਹੜੇ ਕਰੈਕਟਰ ਨੇ ਉਹਨਾਂ ਦੀ ਅੱਡ ਅੱਡ ਲਾਈਫ ਜਿਵੇਂ ਚੱਲਦੀ ਆ, ਕੋਈ ਉਹਨਾਂ ਨੂੰ ਹੋਲਡ ਕਰ ਰਿਹਾ ਸੁਪਨਿਆਂ ਨੂੰ, ਕੋਈ ਉਹ ਸਿਟੀ ਦੇ ਵਿੱਚ ਆ ਕੇ ਸਿਟੀ ਉਹਨਾਂ ਨੂੰ ਸੁਪਨੇ ਦਿਖਾ ਰਹੀ ਆ, ਉਸ ਤਰੀਕੇ ਨਾਲ ਲਾਈਫ ਜਿਉਣੀ ਸ਼ੁਰੂ ਕਰ ਦਿੰਦੇ ਆ। ਸੋ ਇਹਦੇ ਆਲੇ ਦੁਆਲੇ ਜੇ ਬੜੀ ਵਾਈਬ੍ਰੈਂਟ ਜੀ ਸਟੋਰੀ ਆ, ਘੁੰਮਦੀ ਆ। ਔਰ ਸਿਟੀ ਜਿਹੜੇ ਸੁਪਨੇ ਦਿਖਾਉਂਦੀ ਹੈ ਉਹ ਸਾਡੀ ਸਿਟੀ ਆ, ਔਰ ਇੰਨੀ ਖੂਬਸੂਰਤ ਲੱਗੀ ਹੈ ਮੈਨੂੰ, ਇਹ ਲੱਗ ਰਿਹਾ ਸੀ ਜਿਵੇਂ ਨਾ ਚੰਡੀਗੜ੍ਹ ਇਹਦਾ ਕੈਰੈਕਟਰ ਹੁੰਦਾ, ਜਿੰਨੀ ਖੂਬਸੂਰਤੀ ਨਾਲ ਤੁਸੀਂ ਸ਼ੂਟ ਕੀਤਾ ਚੰਡੀਗੜ੍ਹ ਨੂੰ, ਇਟਸ ਐਬਸੋਲੂਟਲੀ ਬਿਊਟੀਫੁਲ, ਬਹੁਤ ਵਧੀਆ।
ਰਾਜੇ ਫਰਸਟ੍ਰੇਸ਼ਨ ਹੁੰਦੀ ਹੈ ਕਿ ਜਿਹੜੇ ਬਾਕੀ ਫਿਲਮ ਮੇਕਰਸ ਨੇ ਜਾਂ ਰਾਈਟਰਸ ਨੇ ਤੁਹਾਨੂੰ ਸਿਰਫ ਇੱਕ ਤਰ੍ਹਾਂ ਦੇ ਕਿਰਦਾਰ ਦੇ ਵਿੱਚ, ਐਕਸ਼ਨ ਦੇ ਰੋਲਸ ਦੇ ਵਿੱਚ, ਗੈਂਗਸਟਰ ਦੇ ਕਿਰਦਾਰ ਦੇ ਵਿੱਚ ਦੇਖਦੇ ਆ, ਅਤੇ ਕਦੇ ਕੁਝ ਵੱਖਰਾ ਨਹੀਂ ਸੀ ਕਰਨ ਨੂੰ ਮਿਲਿਆ। ਸੋ ਹੁਣ ਮੈਨੂੰ ਲੱਗਦਾ ਹੈਰਾਨ ਵੀ ਕਰਾਂਗੇ ਆਪਾਂ ਲੋਕਾਂ ਨੂੰ, ਸਰਪ੍ਰਾਈਜ਼ ਵੀ ਕਰਾਂਗੇ, ਹੈ ਨਾ? ਹਾਂਜੀ, ਜਿਵੇਂ ਤੁਸੀਂ ਆਫ ਕੈਮਰਾ ਕਹਿ ਰਹੇ ਸੀ ਵੀ ਮੈਂ ਸਰਪ੍ਰਾਈਜ਼ ਹੋਈ ਰਾਜ ਨੂੰ ਇਹ ਜਿਹੇ ਰੋਲ ਚ ਦੇਖ ਕੇ, ਤੇ ਮੈਂ ਕਹਿ ਰਿਹਾ ਸੀ ਹਾਂ ਹਮੇਸ਼ਾ ਸਾਰੇ ਮੈਨੂੰ ਗੈਂਗਸਟਰ ਦੇ ਰੋਲ ਚ ਐਕਸਪੈਕਟ ਕਰਦੇ ਆ, ਤਾਂ ਮੈਂ ਸਟੂਡੈਂਟ ਦਾ ਰੋਲ ਕੀਤਾ। ਐਕਚੁਅਲੀ ਇਹ ਵੈਬ ਸੀਰੀਜ਼ ਸ਼ੂਟ ਕਰਦੇ ਹੋ, ਸਿਕੰਦਰ ਵਾਲੀਆਂ ਯਾਦਾਂ ਵੀ ਤਾਜ਼ੀਆਂ ਹੋ ਗਈਆਂ ਸੀ ਕਿ ਬਿਲਕੁਲ। ਸਾਰੀ ਯੂਨੀਵਰਸਿਟੀ ਚ ਇਹ ਸ਼ੂਟ ਹੋਈ ਹੈਗੀ। ਵੈਸੇ ਨਾ ਇਹ ਜਿਹੜੀ ਫੁੱਲ ਸਰਕਲ ਮੂਮੈਂਟ ਹੈ ਨਾ, ਇਹ ਡੈਫੀਨੇਟਲੀ ਹੋਈ ਆ, ਕਿਉਂਕਿ ਸਿਕੰਦਰ ਦੀਆਂ ਯਾਦਾਂ ਜਿਹੜੇ ਉਹ ਯੂਨੀਵਰਸਿਟੀ ਦੇ ਸ਼ਾਰਟਸ ਨੇ, ਚੰਡੀਗੜ੍ਹ ਦੇ ਸ਼ਾਰਟਸ ਨੇ, ਉਹ ਯਾਦਾਂ ਡੈਫੀਨੇਟਲੀ ਤਾਜ਼ਾ ਹੁੰਦੀਆਂ ਨੇ। ਪਰ ਹਾਂਜੀ, ਧਰਮਿੰਦਰ ਜਿਹੜਾ ਹੈ ਨਾ, ਉਹ ਲਾਲੇ ਤੋਂ ਬਹੁਤ ਵੱਖਰਾ ਹੈ। ਵੱਖਰਾ ਹੈਗਾ, ਤੇ ਉਹ ਐਕਚੁਅਲੀ ਐਕਚੁਅਲੀ ਜਿਹੜਾ ਇਹ ਕੈਰੈਕਟਰ ਹੈ ਧਰਮਿੰਦਰ, ਉਹ ਡ੍ਰੀਮਲੈਂਡ ਦਾ ਕੈਰੈਕਟਰ ਹੈ ਜਿਹੜਾ, ਉਹ ਮੇਰੀ ਰੀਅਲ ਲਾਈਫ ਦੇ ਬਹੁਤ ਨੇੜੇ ਹੈਗਾ। ਉਹ ਮਤਲਬ ਮੈਂ ਉਦਾਂ ਦਾ ਹੀ ਹਾਂ ਰੀਅਲ ਲਾਈਫ 'ਚ, ਲੋਕਾਂ ਨੂੰ ਲੱਗਦਾ ਕੋਈ ਬਹੁਤ ਸੀਰੀਅਸ ਜਾਂ ਮੈਂ, ਪਰ ਜਿਹੜੇ ਜ਼ਿਆਦਾ ਨਜ਼ਦੀਕ ਰਹਿੰਦੇ ਆ ਮੇਰੇ, ਉਹਨਾਂ ਨੂੰ ਪਤਾ ਵੀ ਮੈਂ ਇੱਦਾਂ ਦਾ ਹੀ ਹਾਂ। ਪਰ ਇਹ ਸੀਗਾ ਵੀ ਡੈਫੀਨੇਟਲੀ ਸਕਰੀਨ ਤੇ ਪੋਰਟਰੇ ਕਰਨਾ, ਉਹ ਐਕਟ ਕਰਨਾ ਥੋੜਾ ਮੇਰੇ ਲਈ ਮੁਸ਼ਕਿਲ ਸੀ ਕਿਉਂਕਿ ਮੈਂ ਇਹੋ ਜਿਹਾ ਕਰੈਕਟਰ ਪਹਿਲਾਂ ਕੀਤਾ ਹੀ ਨਹੀਂ ਸੀ ਕੋਈ, ਤਾਂ ਪਰ ਵਧੀਆ ਐਕਸਪੀਰੀਅੰਸ ਰਿਹਾ, ਮੈਂ ਕਹੂੰਗਾ ਮੇਰੇ ਡਾਇਰੈਕਟਰ ਨੇ ਮੈਥੋਂ ਕੰਮ ਲੈ ਲਿਆ। ਅੱਛਾ, ਧਰਮਿੰਦਰ ਤੇ ਰਾਜ ਦੇ ਵਿੱਚ ਨਾ ਸਭ ਤੋਂ ਕਾਮਨ ਚੀਜ਼ ਇਹ ਹੈ ਕਿ ਡਿੰਪਲ ਨੂੰ ਤਾਂ ਇਹ ਪਤਾ ਹੀ ਹੋਣਾ, ਜਦੋਂ ਫਿਲਮਾਂ ਦੀ ਗੱਲ ਹੁੰਦੀ ਹੈ ਜਾਂ ਫਿਲਮ ਵਰਲਡ ਦੀ ਗੱਲ ਹੁੰਦੀ ਹੈ ਨਾ, ਤਾਂ ਇਹਦੀਆਂ ਅੱਖਾਂ ਦੇ ਵਿੱਚ ਚਮਕ ਆ ਜਾਂਦੀ ਹੈ, ਰਾਜ ਦੀਆਂ ਅੱਖਾਂ ਦੇ ਵਿੱਚ, ਔਰ ਉਹੀ ਚਮਕ ਧਰਮਿੰਦਰ ਦੀਆਂ ਅੱਖਾਂ ਦੇ ਵਿੱਚ ਹੁੰਦੀ ਹੈ, ਹੈ ਨਾ? ਆਈ ਐਮ ਐਕਚੁਅਲੀ ਗਲੈਡ ਕਿ ਲੋਕਾਂ ਨੂੰ ਜਿਹੜੀ ਉਹ ਪਰਸੈਪਸ਼ਨ ਹੈ ਨਾ ਤੁਹਾਡੀ ਸੀਰੀਅਸ ਇਮੇਜ ਵਾਲੀ, ਉਹ ਇਸ ਤੋਂ ਦੂਰ ਹੋ ਜਾਊਗੀ। ਲੈਟਸ ਟਾਕ ਅਬਾਊਟ ਰਾਈਟਿੰਗ। ਰਾਜ, ਤੁਹਾਡਾ ਜਿਹੜੀ ਇੰਸਟਰਕਸ਼ਨ ਸੀ ਡਿੰਪਲ, ਉਹ ਕੀ ਸੀ? ਰਾਜ ਨੂੰ ਨਾਲੇ ਰਾਜ ਨੂੰ ਹੀ ਕਿਉਂ ਤੇ ਗੁਰਦੀਪ ਨੂੰ ਹੀ ਕਿਉਂ ਇਹ ਜ਼ਿੰਮੇਵਾਰੀ ਦਿੱਤੀ ਲਿਖਣ ਦੀ ਵੈਬ ਸੀਰੀਜ਼? ਐਕਚੁਅਲੀ ਵੈਬ ਸੀਰੀਜ਼ ਤੋਂ ਪਹਿਲਾਂ ਅਸੀਂ ਮਿਲਦੇ ਰਹੇ ਹਾਂ, ਥੋੜਾ ਟਾਈਮ ਬੈਠਦੇ ਰਹੇ ਹਾਂ, ਸਾਡੀਆਂ ਸੈਟਿੰਗ ਮਤਲਬ ਹੁੰਦੀਆਂ ਰਹਿੰਦੀਆਂ ਸੀ। ਉਹ ਸਿਨੇਮਾ ਨੂੰ ਲੈ ਗਈ ਸੀ ਮੋਸਟਲੀ, ਹੈ ਨਾ, ਫਿਲਮ ਦੇਖਣੀ ਆ, ਇੱਕ ਸਾਡੇ ਟੇਸਟ ਸਿਮਿਲਰ ਆ ਥੋੜੇ ਜਿਹੇ, ਉਹੀ ਮਤਲਬ ਰਾਜ ਬਾਈ ਦਾ ਵੀ ਉਹੀ ਟੇਸਟ ਆ, ਉਹੀ ਸਿਨੇਮਾ ਉਹ ਦੇਖਣਾ ਪ੍ਰੈਫਰ ਕਰਦੇ ਆ, ਉਹਨਾਂ ਦਾ ਵੀ ਉਹੀ ਮਤਲਬ ਉੱਧਰ ਨੂੰ ਹੀ ਜਾਂਦੇ ਆ ਉਹ ਸਿਨੇਮੇ ਵਾਲੀ, ਤੇ ਉਹੀ ਮੇਰਾ ਸੀਗਾ ਇੰਟਰਸਟ। ਤੇ ਇਸ ਚੀਜ਼ ਨੂੰ ਲੈ ਕੇ ਹੀ ਐਕਚੁਅਲੀ ਇਹ ਆਪਣੇ ਆਪ ਹੀ ਫਲੋ ਬਣ ਗਿਆ, ਜਦੋਂ ਸਾਡੇ ਕੋਲ ਪ੍ਰੋਜੈਕਟ ਆਇਆ ਤੇ ਅਸੀਂ ਡਿਸਕਸ ਕਰਨੀ ਸ਼ੁਰੂ ਕੀਤੀ। ਐਕਚੁਅਲੀ ਮੈਂ ਪਲਾਨ ਕਰ ਰਿਹਾ ਸੀ ਕਿਸੇ ਹੋਰ ਵੇ ਦੇ ਨਾਲ, ਤੇ ਮੈਨੂੰ ਯਾਦ ਆ ਮੈਂ ਇੱਕ ਦਿਨ ਵੈਸੇ ਹੀ ਮਤਲਬ ਰਾਜ ਬਾਈ ਨੂੰ ਫੋਨ ਲਾ ਲਿਆ, ਤੇ ਮੈਂ ਕਿਹਾ ਬਈ ਏਦਾਂ ਕਰਕੇ ਮੈਂ ਕੋਈ ਸੀਰੀਜ਼ ਸ਼ੁਰੂ ਕਰਨੀ ਸੀਗੀ, ਏਦਾਂ ਆਹ ਥੋਟ ਜਿਹਾ ਹੈਗਾ, ਤੇ ਕਿਵੇਂ ਆ ਵੀ ਮੈਨੂੰ ਤੁਸੀਂ ਥੋੜਾ ਗਾਈਡ ਕਰੋ ਵੀ ਆਪਾਂ ਕਿਵੇਂ ਕਰ ਸਕਦੇ ਹਾਂ। ਤੇ ਬਈ ਕਹਿੰਦੇ ਜੇ ਤੂੰ ਅਜੇ ਪਲਾਨ ਹੀ ਕਰ ਰਿਹਾ ਤੇ ਆਪਾਂ ਕਰ ਲੈਂਦੇ ਹਾਂ। ਮੇਰੇ ਲਈ ਉਹ ਸਭ ਤੋਂ ਵੱਡਾ ਰਿਲੀਫ ਵਾਲਾ ਦਿਨ ਸੀ, ਮੇਰੀ ਅੱਧੀ ਸਟਰਗਲ ਖਤਮ ਹੋ ਗਈ ਇਹ ਗੱਲ ਸੁਣਦੀ। ਮੈਂ ਕਿਹਾ ਯਾਰ ਇਹ ਤਾਂ ਮੈਂ ਐਕਸਪੈਕਟ ਹੀ ਨਹੀਂ ਸੀ ਕਰ ਰਿਹਾ ਕਿ ਉਹ ਮੈਨੂੰ ਕਹਿ ਦੇਣਗੇ ਕਿ ਮੈਂ ਤੇਰੇ ਨਾਲ ਕਰਦਾ ਜਾਂ ਆਪਾਂ ਕਰ ਲੈਂਦੇ ਰਲ ਕੇ। ਸੋ ਉਹ ਆਪਣੇ ਆਪ ਹੀ ਕੁਦਰਤੀ ਜਿਵੇਂ ਚੀਜ਼ਾਂ ਔਰਗਨਾਈਜ਼ ਹੁੰਦੀਆਂ, ਕੁਦਰਤੀ ਜਿਹੜੀਆਂ ਚੀਜ਼ਾਂ ਜੁੜਦੀਆਂ ਉਹ ਆਪਣੇ ਆਪ ਹੀ ਹੋਊਗਾ, ਮੈਨੂੰ ਕੋਈ ਜ਼ਿਆਦਾ ਸਟਰਗਲ ਕਰਨ ਦੀ ਜ਼ਿਆਦਾ ਲੋੜ ਨਹੀਂ ਪਈ। ਤੇ ਗੁਰਦੀਪ ਨਾਲ ਵੀ ਇਨ ਟੱਚ ਪਹਿਲਾਂ ਹੀ ਸੀ, ਮੈਂ ਫਰੈਂਡ ਹੈਗਾ ਸੀ ਇੱਕੋ ਏਰੀਏ ਦੇ, ਅਸੀਂ ਕੁਦਰਤੀ ਬਾਈ ਦੇ ਵੀ ਉਹ ਸਰਕਲ 'ਚ ਸੀਗਾ, ਤੇ ਉਹਦਾ ਵੀ ਕੈਲੀਬਰ ਥੋੜ੍ਹਾ ਸਾਨੂੰ ਪਤਾ ਸੀਗਾ ਕਿ ਉਹ ਬਹੁਤ ਮਚਿਓਰ ਆ, ਉਹਦਾ ਹਿਊਮਰ ਬਹੁਤ ਜਿਹੜਾ ਉਹ ਕਟਾਕਸ਼ ਕਰਦਾ ਹੈ ਉਹ ਮੈਚਿਓਰਿਟੀ ਨਾਲ ਕਰਦਾ, ਉਹ ਸੋਸ਼ਲ ਟੌਪਿਕ ਬਹੁਤ ਸੋਹਣੇ ਚੱਕਦਾ, ਇਸ਼ੂ ਬਹੁਤ ਸੋਹਣੇ ਚੱਕਦਾ ਉਹ, ਤੇ ਉਹਦੇ ਵਿੱਚ ਉਹ ਵੀ ਕੋਈ ਸਾਨੂੰ ਹੈਗਾ ਸੀਗਾ, ਹੋਪ ਤਾਂ ਹੈਗੀ ਸੀ ਸਾਨੂੰ ਵੀ ਇਹ ਵਧੀਆ ਚੀਜ਼ ਨਿਕਲ ਸਕਦੀ ਹੈ, ਇਹਨੂੰ ਨਾਲ ਔਨ ਬੋਰਡ ਕਰਾਂਗੇ। ਤੇ ਸੋ ਉਹ ਵੀ ਇੱਕ ਕਾਲ ਦੇ ਉੱਤੇ ਉਹਨੇ ਵੀ ਇੰਸਟੈਂਟਲੀ ਸਾਨੂੰ ਜੁਆਇਨ ਕਰ ਲਿਆ, ਮੈਨੂੰ ਲੱਗਦਾ ਰਾਜਵੀਰ ਨੇ ਵੀ ਉਹਨਾਂ ਨੂੰ ਡਿਸਕਸ ਕੀਤਾ ਹੋਣਾ, ਫਿਰ ਏਦਾਂ ਹੀ ਸਾਡਾ ਪਲਾਨ ਬਣ ਗਿਆ। ਅੱਛਾ, ਵੈਬ ਸੀਰੀਜ਼ ਲਿਖਣੀ ਫਿਲਮ ਲਿਖਣ ਨਾਲੋਂ ਬਹੁਤ ਵੱਖਰੀ ਹੁੰਦੀ ਰਾਜ, ਤੁਸੀਂ ਪਹਿਲਾਂ ਫਿਲਮਾਂ ਲਿਖੀਆਂ ਨੇ, ਵੈਬ ਸੀਰੀਜ਼ ਦੇ ਆਪਣੇ ਚੈਲੰਜਸ ਹੁੰਦੇ ਹੋਣੇ, ਹੈ ਨਾ? ਖਾਸ ਕਰ ਹਰ ਐਪੀਸੋਡ ਨੂੰ ਇੱਕ ਉੱਥੇ ਕਲਿਫ ਹੈਂਗਰ ਜਿੱਥੇ ਛੱਡਣਾ, ਕੋਈ ਕਿਰਿਓਸਿਟੀ ਹੋਣੀ ਚਾਹੀਦੀ ਹੈ ਅਗਲੇ ਐਪੀਸੋਡ ਦੇ ਵਿੱਚ ਕੀ ਹੋਊਗਾ। ਸੋ ਇੱਕ ਕੋ ਰਾਈਟਿੰਗ ਦੇ ਜਿਹੜੇ ਨੇ ਉਹ ਆਪਣੇ ਚੈਲੰਜਸ ਹੁੰਦੇ, ਕਿਉਂਕਿ ਤੁਹਾਡਾ ਆਪਣਾ ਥੋਟ ਪ੍ਰੋਸੈਸ ਹੈ, ਗੁਰਦੀਪ ਦਾ ਆਪਣਾ, ਸੋ ਉਹ ਕਿੰਨਾ ਕੁ ਔਖਾ ਸੀ? ਵੈਬ ਸੀਰੀਜ਼ ਜ਼ਿਆਦਾ ਚੈਲੇਂਜਿੰਗ ਹੈਗੀ ਫਿਲਮ ਦੇ ਨਾਲੋਂ ਮੈਨੂੰ ਲੱਗਦਾ, ਕਿਉਂਕਿ ਤੁਸੀਂ ਐਂਡ ਤੇ ਵੀ ਡੈਫੀਨੇਟਲੀ ਛੱਡਣਾ ਹੁੰਦਾ, ਤੇ ਸਾਰੀ ਜਿਸ ਤਰ੍ਹਾਂ ਦੀਆਂ ਵੈਬ ਸੀਰੀਜ਼ ਹੁਣ ਬਣ ਰਹੀਆਂ ਤਕਰੀਬਨ, ਹੁਣ ਤਾਂ ਕਿਸੇ ਕੋਲ ਟਾਈਮ ਹੀ ਹੈ ਨਹੀਂ ਵੀ ਤੁਸੀਂ 2 ਮਿੰਟ ਬੋਰ ਹੋਵੋਗੇ ਤੇ ਕੋਈ ਤੁਹਾਡੀ ਵੈਬ ਸੀਰੀਜ਼ ਦੇਖੂਗਾ, ਉਹਨਾਂ ਨੇ ਬੰਦ ਕਰਕੇ ਅਗਲੀ ਲਾ ਲੈਣੀਆਂ ਜਿੰਨੀਆਂ ਆਪਸ਼ਨਾਂ ਪਈਆਂ ਹੋਈਆਂ ਓਟੀਟੀ ਤੇ। ਤਾਂ ਇਹਦੇ 'ਚ ਇਹ ਸੀਗਾ ਵੀ ਜਦੋਂ ਅਸੀਂ ਪਹਿਲਾਂ ਡਰਾਫਟ ਕਰ ਰਹੇ ਸੀ ਤਾਂ ਡਿੰਪਲ ਸਾਡੇ ਨਾਲ ਬੈਠਾ ਹੋਇਆ ਸੀਗਾ ਐਜ਼ ਏ ਡਾਇਰੈਕਟਰ, ਇਹ ਸਾਨੂੰ ਦੱਸ ਦਿੰਦਾ ਹੁੰਦਾ ਸੀਗਾ ਵੀ ਯਾਰ ਮੈਨੂੰ ਇੱਥੋਂ ਸਲੋਅ ਲੱਗਦੀ ਆ, ਇੱਥੋਂ ਥੋੜ੍ਹਾ ਜਿਹਾ ਮੈਨੂੰ ਡਰੈਗ ਹੁੰਦੀ ਲੱਗਦੀ ਆ। ਤਾਂ
ਪਹਿਲੇ ਡਰਾਫਟ ਦੇ ਵਿੱਚ ਜਦੋਂ ਟੈਂਪਲ ਸਾਡੇ ਨਾਲ ਬੈਠਾ, ਉਸ ਤੋਂ ਬਾਅਦ 'ਚ ਮੈਂ ਅਤੇ ਮਨਾਲੀਆ ਜਿਹੜਾ ਹਿਊਮਰ ਸੀ ਪਿੰਡਾਂ ਵਾਲਾ, ਉਹ ਤਾਂ ਸਾਡੇ ਲਈ ਆਮ ਜੀ ਗੱਲ ਸੀ। ਅਤੇ ਅਸੀਂ ਉਸ ਤੋਂ ਬਾਅਦ 'ਚ ਬਸ ਇੱਕ ਡਰਾਫਟ 'ਚ ਅਸੀਂ ਟੈਂਪਲ ਨੂੰ ਨਾਲ ਬਿਠਾਇਆ, ਫਿਰ ਅਸੀਂ ਕੈਰੀ ਕਰ ਲਿਆ ਸੀ। ਸਾਨੂੰ 2 ਕੁ ਐਪੀਸੋਡ ਲਿਖ ਕੇ ਗੇਮ ਸਮਝ ਆ ਗਈ ਸੀ ਵੀ ਇਹ ਕਿੱਦਾਂ ਇਹਦਾ ਫਲੋ ਜਾਊਗਾ। ਈਵਨ ਜਿੰਨਾ ਅਸੀਂ ਐਪੀਸੋਡ ਦੀ ਲੈਂਥ ਸੋਚੀ ਸੀ, ਬਿਲਕੁਲ ਓਨੀ ਓਈ ਲੈਂਥ ਦੀ ਉਹ ਐਡਿਟ ਹੋਈ ਹੈਗੀ, ਅਸੀਂ ਲਿਖੀ ਓਨੀ ਓਨੀ ਸੀ। ਔਰ ਉਹ ਜਿਹੜੀ ਰਾਈਟਿੰਗ ਹੈ ਨਾ, ਮੈਨੂੰ ਹਮੇਸ਼ਾ ਸ਼ਿਕਾਇਤ ਰਹਿੰਦੀ ਹੈ, ਖਾਸ ਕਰ ਜਿਹੜੇ ਪਿਆਰ ਕਰਦੇ ਨੇ ਪੰਜਾਬੀ ਸਿਨੇਮਾ ਨੂੰ, ਉਹਨਾਂ ਦੀ ਸ਼ਿਕਾਇਤ ਰਹਿੰਦੀ ਕਿ ਕਿਉਂ ਰਾਈਟਿੰਗ ਜਿਹੜੀ ਉਹ ਸਟਰੋਂਗ ਨਹੀਂ ਹੋ ਰਹੀ। ਆਹ ਜਿਹੜੀ ਕਮੀ ਹੈ ਨਾ, ਇਹ ਬਹੁਤ ਨਜ਼ਰ ਆਉਂਦੀ ਹੈ ਆਪਾਂ ਸਾਰਿਆਂ ਨੂੰ ਹੀ ਆਉਂਦੀ ਹੈ, ਕਿਉਂਕਿ ਸਾਨੂੰ ਪਤਾ ਵੀ ਪੋਟੈਂਸ਼ੀਅਲ ਕੀ ਹੈ, ਟੈਲੈਂਟ ਕਿੰਨਾ, ਪਰ ਕਿਤੇ ਨਾ ਕਿਤੇ ਰਾਈਟਿੰਗ ਜਿਹੜੀ ਹੈ ਖਟਕਦੀ ਹੈ। ਸੋ ਰਾਈਟਿੰਗ ਜ਼ਾਹਿਰ ਹੈ ਡਿੰਪਲ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਪੱਖ ਸੀ ਜਦੋਂ ਸ਼ੂਟ ਸ਼ੁਰੂ ਹੋਣੀ ਸੀ, ਉਸ ਤੋਂ ਪਹਿਲਾਂ ਵੀ ਸ਼ਾਇਦ, ਹੈ ਨਾ? ਹਾਂਜੀ ਬਿਲਕੁਲ ਬਿਲਕੁਲ। ਉਹ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਖਟਕਦੀ ਆ ਉਹ ਚੀਜ਼ ਰਾਈਟਿੰਗ, ਕਿਉਂ ਥੋੜ੍ਹੀ ਕਿਤੇ ਨਾ ਕਿਤੇ ਅਜੇ ਓਨੀ ਮੈਚੋਰ ਸਾਨੂੰ ਸਾਊਂਡ ਨਹੀਂ ਕਰ ਰਹੀ ਹੁੰਦੀ ਪਰਦੇ 'ਤੇ, ਉਹਦਾ ਰੀਜ਼ਨ ਮੈਨੂੰ ਇਹ ਇੱਕ ਹੀ ਲੱਗ ਰਿਹਾ ਜੀ, ਕਿਉਂਕਿ ਮੇਰਾ ਤਾਂ ਜੀ ਮੇਰੀ ਬਿਗਨਿੰਗ ਹੀ ਹੈ, ਸੋ ਮੈਂ ਜ਼ਿਆਦਾ ਐਨਾਲਾਈਜ਼ ਕਰਕੇ ਆਪਣੇ ਨੂੰ ਉਸ ਕੰਡੀਸ਼ਨ ਦੇ ਵਿੱਚ ਹੈ ਨਹੀਂ ਮੈਂ ਕੋਈ ਸਟੇਟਮੈਂਟ ਦੇਵਾਂ। ਬਟ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਅੰਡਰਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹੋ, ਕਿਸੇ ਚੀਜ਼ 'ਤੇ ਜ਼ਿਆਦਾ ਐਫਰਟ ਲਾਉਣ ਦੀ ਕੋਸ਼ਿਸ਼ ਕਰਦੇ ਹੋ ਪੋਰਟਰੇ ਕਰਨ 'ਚ, ਉਹ ਉਹਦਾ ਮੇਕਅਪ ਹੋ ਜਾਂਦਾ ਜੀ ਉਹ ਗੱਲ ਦਾ। ਅਤੇ ਜਿੰਨੀ ਫਲੋਲੈਸ ਹੋਵੇ, ਜਿੰਨੀ ਕੁਦਰਤੀ ਤਰੀਕੇ ਨਾਲ ਉਹ ਚੀਜ਼ ਨਿਕਲ ਜੇ, ਉਹ ਚਾਹੇ ਡਾਇਲੋਗ ਹੈ, ਚਾਹੇ ਸਕਰੀਨ ਪਲੇ ਦਾ ਪਾਰਟ ਹੈ, ਜਾਂ ਕੁਛ ਵੀ ਉੱਥੇ ਐਕਟੀਵਿਟੀ ਹੋ ਰਹੀ ਹੈ ਔਨ ਸਕਰੀਨ, ਜੋ ਕੁਦਰਤੀ ਨਿਕਲ ਜੇ ਤਾਂ ਜ਼ਿਆਦਾ ਬੈਟਰ ਹੁੰਦੀ ਹੈ। ਅਤੇ ਮੇਰੇ ਖਿਆਲ 'ਚ ਬਾਈ ਹੋਰਾਂ ਦੀ ਸਟਾਈਲ ਹੀ ਉਹ ਹੈ, ਤਾਂ ਹੀ ਗੁਰਦੀਪ ਦਾ ਵੀ ਉਹੀ ਸੀਗਾ। ਉਹਨਾਂ ਦੀਆਂ ਵੀ ਇਨਪੁੱਟ ਜ਼ਿਆਦਾ ਫਿਲਮੀ ਨਹੀਂ ਹੈਗੀਆਂ, ਜ਼ਿਆਦਾ ਡਰਾਮਾ ਨਹੀਂ ਕਰਨ ਦਾ ਕੋਸ਼ਿਸ਼ ਕੀਤਾ ਗਿਆ ਕੁਛ ਵੀ, ਅਤੇ ਮੇਰੇ ਖਿਆਲ 'ਚ ਉਹ ਚੀਜ਼ ਤਾਂ ਹੀ ਸਾਨੂੰ ਵੀ ਸੈਟਲ ਲੱਗੀ ਕਰਨ ਦੇ ਵਿੱਚ, ਸਮੂਥਲੀ ਨਿਕਲੇਗੀ, ਅਤੇ ਪਰਦੇ 'ਤੇ ਵੀ ਸ਼ਾਇਦ ਉਹ ਦਿਖੂਗੀ। ਸ਼ੇਰੂ ਸੱਪ ਦਾ ਵੀ ਡੇਬਿਊ ਹੋ ਗਿਆ ਇਹਦੇ ਵਿੱਚ, ਰਾਜ ਜਿਨ੍ਹਾਂ ਨੂੰ ਨਹੀਂ ਪਤਾ ਸ਼ੇਰੂ ਸੱਪ ਬਾਰੇ ਉਹ ਜ਼ਰੂਰ ਦੱਸੋ, ਕਿਉਂਕਿ ਇਹਦੇ ਵਿੱਚ ਜਿਹੜਾ ਉਹ ਕਿਰਦਾਰ, ਜਦੋਂ ਮੈਨੂੰ ਨਜ਼ਰ ਆਇਆ ਤਾਂ ਮੇਰੇ ਚਿਹਰੇ 'ਤੇ ਸਮਾਈਲ ਸੀ, ਕਿਉਂਕਿ ਤੁਸੀਂ ਇੱਕ ਦੋ ਇੰਟਰਵਿਊਜ਼ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਆਪਣੇ ਦੋਸਤ ਦਾ। ਸਾਡੇ ਯਾਰ ਦੇਖਣ ਵਾਲਿਆਂ ਨੂੰ ਜ਼ਰੂਰ ਦੱਸਿਓ ਉਸ ਕੈਰੇਕਟਰ ਬਾਰੇ। ਸ਼ੇਰੂ ਦਾ ਨਾਮ ਗੁਰਸੇਵਕ ਸਿੰਘ ਆ, ਉਹ ਅਸਲ 'ਚ ਉਹ ਮੇਰੇ ਬਚਪਨ ਦਾ ਦੋਸਤ ਹੈ ਜੀ, ਅਤੇ ਜਦੋਂ ਛੋਟੇ ਹੁੰਦੇ ਸੀ ਇੰਸੀਡੈਂਟ ਹੋਇਆ ਸੀ ਇੱਕ, ਜਦੋਂ ਛੁੱਟੀਆਂ ਹੁੰਦੀਆਂ ਸੀ ਨਾ ਗਰਮੀ ਦੀਆਂ, ਤਾਂ ਬਾਪੂ ਵਿਹਲਾ ਨਹੀਂ ਸੀ ਰਹਿਣ ਦਿੰਦਾ ਹੁੰਦਾ, ਜਾਂ ਤਾਂ ਖੇਤ ਹੁੰਦੇ ਸੀ ਅਸੀਂ, ਜਾਂ ਘਰ ਦਾ ਕੋਈ ਨਾ ਕੋਈ ਕੰਮ, ਮਤਲਬ ਪੱਠੇ ਲਿਆਉਣੇ ਤਾਂ ਪੱਕਾ ਹੁੰਦਾ ਸੀ ਇਹ 'ਚੋਂ, ਪਰ ਜ਼ਿਆਦਾਤਰ ਇਹ ਹੁੰਦਾ ਸੀਗਾ ਵੀ ਘਰ ਦੇ ਕੰਮਾਂ 'ਚ ਉਲਝਾ ਹੀ ਰੱਖਦਾ ਜਾਂ ਖੇਤ। ਅਸੀਂ ਮੈਨੂੰ ਬਾਪੂ ਦੁਪਹਿਰੇ ਜੇ ਕਹਿੰਦਾ ਵੀ ਤੂੰ ਪੀਣ ਸੈੱਟ ਕੇ ਆ ਚੱਕੀ 'ਤੇ, ਜਾਂ ਸਾਈਕਲ ਲੈ ਜਾ ਤੂੰ, ਮੈਂ ਪੀਣ ਵਿਚਾਲੇ ਰੱਖਿਆ ਅਤੇ ਮੈਂ ਪੀਣ ਲਈ ਆਵਾਂ, ਅਤੇ ਮੈਂ ਦੇਖਿਆ ਦੁਪਹਿਰਾ ਸੀਗਾ, ਗਰਮੀ ਸੀਗੀ, ਅਤੇ ਮੈਂ ਦੇਖਿਆ ਵੀ ਸ਼ੇਰੂ ਨੇ ਗੱਲ 'ਚ ਐਂ ਸਾਫਾ ਪਾਇਆ ਵਾ ਯੋਗਰਾਜ ਸਿੰਘ ਨੂੰ, ਉਹ ਤਾਂ ਫਿਲਮਾਂ ਦੇਖਦੇ ਹੁੰਦੇ ਸੀ ਯੋਗਰਾਜ ਸਿੰਘ ਹੋਰਾਂ ਦੀਆਂ, ਗੂਗੂ ਗਿੱਲ ਦੀਆਂ ਫਿਲਮਾਂ, ਅਤੇ ਗੱਲ 'ਚ ਸਾਫਾ ਪਾਇਆ ਹੋਇਆ, ਅਤੇ ਇਹ ਕਿਸੇ ਦੇ ਦਰਵਾਜ਼ੇ 'ਚ ਖੜਾ ਡਾਂਗ ਲਈ ਪੂਰਾ, ਅਤੇ ਇਹਨੇ 3-4 ਡਾਂਗਾਂ ਉਹਦੇ ਗੇਟ 'ਚ ਮਾਰੀਆਂ, ਉਹਨਾਂ ਦੇ ਗੇਟ 'ਚ ਮਾਰ ਕੇ ਫਿਰ ਇਹਨੇ ਡਾਇਲੋਗ ਬੋਲਿਆ, ਕਹਿੰਦਾ ਬਾਹਰ ਨਿਕਲੋ ਏ ਮੌਤ ਤੇਰੇ ਦਰਾਂ 'ਤੇ ਨੱਚੀ ਜਾਂਦੀ ਹੈ। ਜਦੋਂ ਸ਼ੇਰੂ ਸੱਪ ਦੀ ਡਾਂਗ ਫਿਰਦੀ ਹੈ ਤਾਂ ਠੱਕ ਠੱਕ ਦੀ ਨਹੀਂ ਸ਼ੇਰੂ ਸੱਪ ਸੱਪ ਦੀ ਆਵਾਜ਼ ਆਉਂਦੀ ਹੈ। ਮੈਂ ਸੁਣੀ ਗਿਆ ਮੈਨੂੰ ਆਵਾਜ਼ ਮਾਰਤੀ, ਮੈਂ ਕਿਹਾ ਉਹ ਸ਼ੇਰੂ ਡਰ ਗਿਆ, ਕਹਿੰਦਾ ਉਹ ਕਹਿੰਦਾ ਡਰਾ ਤਾ, ਕਹਿੰਦਾ ਮੈਨੂੰ ਲੱਗਿਆ ਸੱਚੂ ਹੀ ਆ ਗਏ, ਕਹਿੰਦਾ ਘਰੇ ਨਹੀਂ ਪ੍ਰੈਕਟਿਸ ਕਰਦਾ ਸੀ, ਉੱਥੋਂ ਦਾ ਨਾ ਸ਼ੇਰੂ ਸੱਪ ਪੈ ਗਿਆ, ਤੇ ਉਦੋਂ ਦਾ ਹੀ ਉਹ ਤੁਰਿਆ ਆਉਂਦਾ ਗਾ, ਤੇ ਮੇਰੇ ਮਾਇੰਡ 'ਚ ਸੀਗਾ ਮੈਂ ਕਿਤੇ ਕਿਸੇ ਜਗ੍ਹਾ 'ਤੇ ਪਾਵਾਂਗੇ, ਕਿਉਂਕਿ ਮੈਨੂੰ ਲੱਗਦਾ ਵੀ ਜਿਹੜੇ ਰੀਅਲ ਇੰਸੀਡੈਂਟ 'ਤੇ ਕੰਟੈਂਟ ਲਿਖੇ ਹੁੰਦੇ ਆ ਉਹਦੇ ਨਾਲ ਲੋਕ ਜ਼ਿਆਦਾ ਕਨੈਕਟ ਕਰਦੇ ਆ ਕ੍ਰੀਏਟ ਕਰਨ ਨਾਲੋਂ, ਵੀ ਆਰਟੀਫਿਸ਼ਲ ਬਣਾਉਣ ਨਾਲੋਂ, ਤਾਂ ਮੇਰੀ ਮੈਕਸੀਮਮ ਮੇਰੀ ਰਾਈਟਿੰਗ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਜਿਹੜੇ ਲਾਈਫ ਦੇ ਐਕਸਪੀਰੀਅੰਸ ਆ, ਜਾਂ ਮੈਂ ਜਿਹੜੀਆਂ ਬੇਬੇ ਵਰਗਿਆਂ ਤੋਂ ਗੱਲਾਂ ਸੁਣਦਾ, ਬਜ਼ੁਰਗਾਂ ਤੋਂ ਗੱਲਾਂ ਸੁਣਦਾ, ਉਹਨਾਂ ਦੇ ਇਰਦ ਗਿਰਦ ਮੈਂ ਜ਼ਿਆਦਾ ਲਿਖਦਾ। ਸ਼ੇਰੂ ਨੂੰ ਦੱਸ ਦਿੱਤਾ ਕਿ ਉਹਦੇ 'ਤੇ ਕੈਰੈਕਟਰ ਆ ਰਿਹਾ ਵੈਬ ਸੀਰੀਜ਼ ਦੇ ਵਿੱਚ ਕਿ ਨਹੀਂ ਦੱਸਿਆ, ਉਹਦੇ ਲਈ ਸਰਪ੍ਰਾਈਜ਼ ਆ? ਸ਼ੇਰੂ ਮੈਨੂੰ ਕਹਿੰਦਾ ਮੈਨੂੰ ਸੱਦ ਲੈਣਾ ਸੀ, ਮੈਂ ਹੀ ਕਰ ਲੈਂਦਾ, ਮੈਂ ਕੋਟਕਪੂਰੇ ਫਿਲਮ ਸ਼ੂਟ ਕਰੀ ਜਾਂਦਾ ਸੀ, ਮੈਂ ਇੱਥੇ ਆ ਜਾ ਕੋਈ ਨਾ ਆਪਾਂ ਫਿਰ ਦੁਬਾਰੇ ਕਰ ਲਾਂਗੇ, ਕਹਿੰਦਾ ਹਾਂ ਮੈਂ ਆ ਜਾਂਦਾ, ਮੈਂ ਸੱਦ ਲਿਆ, ਮੈਂ ਉੱਥੇ ਲਿਜਾ ਕੇ ਉਹਨੂੰ ਖੜਾ ਕਰਤਾ, ਮੈਂ ਹਾਂ ਇਹਦੇ ਤੋਂ 2 ਡਾਇਲੋਗ ਬੁਲਵਾ ਲਓ। ਸ਼ੇਰੂ ਦੀਆਂ ਲੱਤਾਂ ਐਂ ਕਰਨ ਖੜੇ, ਮੈਂ ਕਰ ਲੇਗਾ ਹੁਣ, ਕਹਿੰਦਾ ਨਹੀਂ ਨਹੀਂ ਔਖਾ ਕੰਮ ਹੈ, ਮੈਂ ਉੱਥੇ ਠੀਕ ਆ ਪਿੰਡ ਹੀ ਠੀਕ ਹੈ, ਉਹਦਾ ਐਕਸਪੀਰੀਅੰਸ ਕਰਵਾ ਦਾ ਸੀ। ਅੱਛਾ, ਇਹ ਬੜਾ ਮੈਨੂੰ ਕਮਾਲ ਦੀ ਚੀਜ਼ ਲੱਗਦੀ ਹੁੰਦੀ ਹੈ, ਕਿਉਂਕਿ ਕਿਸੇ ਚੀਜ਼ ਵਾਸਤੇ ਉਸਨੂੰ ਆਸਾਨ ਬਣਾ ਦੇਣਾ ਦਿਖਾਉਣ ਲਈ, ਜਦੋਂ ਆਈ ਥਿੰਕ ਇਰਫਾਨ ਖਾਨ ਦਾ ਜਦੋਂ ਤੁਸੀਂ ਕੰਮ ਦੇਖਦੇ ਹੋ, ਤੁਸੀਂ ਤੁਹਾਨੂੰ ਐਂ ਲੱਗਦਾ ਹੀ ਨਹੀਂ ਉਹ ਇੰਨਾ ਐਫਰਟਲੈਸ ਕੰਮ ਹੁੰਦਾ,
पर उस एफर्टलेसनेस तक पहुंचने वास्ते कितनी मेहनत लगती है, कितनी तपस्या लगती है, कितना अपने हुनर नु तराशना पैंदा, वो लोग नहीं जानते। सो ये एफर्टलेसनेस है ना जिहड़ी, राज थोड़ी एक्टिंग दे विच हमेशा नज़र आती है। डिंपल, व्हाट डू यू थिंक एज एन एक्टर, राज दी सब तो वड्डी स्ट्रेंथ की है? राइटिंग ते मैं बात चाहूंगी। बिल्कुल जी, मैं तुहाडे वर्ड ही कॉपी करूंगा इत्थे कि पहली गल तां मेहनत बहुत लगती है, उहदे वास्ते बहुत तपस्या करनी पैंदी है। जदों मैं पहली फिल्म, मैनूं याद आ जदों सिकंदर रिलीज़ हुई है, तो मैं पिकाली थिएटर दे विच सीगा जिहड़ा चंडीगढ़ है, उत्थे हाँ जी, सी पहली शो ते पहुंचे हुए सीगे। सुबह ही मेरे थीसे चल रहे सीगे उस टाइम एम टेक दे, ते पहले ही शो असी पहुंच गए उत्थे। हुण मैनू नहीं सी पता कि वो मतलब राज भाई अपने एरिए तो आ, मेरे ही एरिए तो आ, बट एक फिल्म नू लैके क्योंकि शुरू तो क्रेज सीगा उदां दीआं फिल्मां देखण दा, जिहड़ियां फिल्मस होण बेसिकली जिन्हां च झलकदा होवे सिनेमा, ते असी चले गए। हुण जाके जदों मैं सारी फिल्म देख ली, मेरे दिमाग च लाले दा करैक्टर मतलब घूम ही आ रहा सीगा। ते ओ उस टाइम तक शायद मैं भी क्योंकि इंडस्ट्री नाल नहीं सी जुड़िया, मैनू भी नहीं सी पता कि क्यों घूम रहा है। ओहदा रीजन मैनू हौली हौली बाद च पता लग्या कि ओ एक्टिंग ही इन्नी मतलब तुसीं ऐ कह लो जैलन इन्ना हो गया अपने करैक्टर नाल, ते ओ चीज मतलब डिफाइन करनी मेरे लिए भी टफ है थोड़ी जी। ज्यादा राज भाई दसणगे क्योंकि ओ एक्टिंग दे विच ज्यादा बरीकियां नूं दस सकदे आ, मैं तो हौली हौली अजे खुद समझ रहा कि उस चीज नूं किन्ना औखा है कैमरे अगे हैंडल करना या तुसीं कह लो पोर्ट्रे करना, क्योंकि इत्थे तां जिवें मैं इंटरव्यू सामने बैठा भी मेरे मैनूं आपदे मुंह देखने पै रहे कि मैं किवें जी की करी जाना ते एक एक्टर लई अलग अलग इमोशंस अलग अलग फ्लॉज दे विच निकल के उस चीज नूं अंडर रह के करना बहुत टफ जॉब है जी, बहुत टफ है। कहन दे विच लगदा हुंदा कि एक्टिंग सौखा है जां फन है, बट फन थोड़ा फन लिए फिर ओना टलना पैंदा, फिर फन बिल्कुल, फन लगन लग जांदा तुहानूं। वाकई। आई हाँ थिंक जी जिहड़ा पैशन ते कंपैशन राज दे कम दे विच है, बिहाइंड द सीन्स वो नज़र आउंदा कम च, है ना। हुण सारा कुछ कर बिल्कुल लिया राज, आपां यू नो रोमांस भी कर लिया, एक्शन भी कर लिया, कॉमेडी भी कर ली, हुण आपां उर्दू भी बोल ली है उर्दू बुलवाई गई है डिम्पल राज तो मैं ज्यादा नहीं दसूंगी क्योंकि हाले जे किसी ने नहीं देखा फर्स्ट एपिसोड। आप ही लिखा सी मैं, ते इन्ना हैवी उर्दू, ते डिंपल ने जो पढ़िया सीन मैनू कहना यार ये मैं लभूंगा कितों मैल। पहली प्रॉब्लम तो ये सी प्रोडक्शन इन्हू फिक्र पैदा ही बजट का ना, तू कहना मुगले आजम लिखी जाना मैं लभूंगा कितों एडा मैल, यार भी मैं लिखता तू देख ला हूं ये तेरी प्रॉब्लम है मेरी नहीं हैगी, फिर किवें ना किवें करके कहना चलो ठीक है मैं देखदा मैं करदांगा। ते असी रात का सीन एक शूट कर रहे सीगे, रात दे मेरा ख्याल 11 बज गए होने सानू 10-11, अच्छा, ते अचानक पता लगा भी लोकेशन नेड़े ही सीगी वो महल वाली, ते कहिंदे भी हुण आ करना गा। मैं बिल्कुल एनर्जी च नहीं सीगा, मैं कहा यार तुसीं एड्डा सीन मतलब मैनूं दस्सता दिंदे पहलां भी इह शूट करना गा, मैं तां पढ़िया भी नहीं हैगा इह। ते डिंपल कहिंदा नहीं नहीं अज दा ही टाइम आपणे कोल आपां शूट करना है। असीं चले गए मतलब लिटरली मैं ज्यों देखण लगा डायलॉग, वो मेकअप हो रहा पर कपड़े पवा रहे मैं डायलॉग देख रहा हैगा। फाइनली सेट ते मैं जंजीरां च जकड़िया खड़ा है अकबर दे मूहरे, ते अकबर साहब बैठे आ गए, डिंपल कह रहा भी यार उर्दू हैगा तुसी इंप्रोवाइज करदा करो माड़ा मोटा थोड़ा थोड़ा नाल प्रॉम्प्ट करदा करो सॉरी। ते वो एडीसी जिहड़े बेचारे होर भी चीजां सामभ रहे सी, असीं बैठे हुए हैं सारे, ते मैं बोल रहा मूहरों शहनशाह हिंदुस्तान ये फलाना टमकाना, ते वो अकबर कितें भुल गया जी डायलॉग भुल गया अकबर, ते क्योंकि 3 बज चुके सीगे रात दे शूट करते, ते सारयां नूं ऐ सीगा भी छेती घर नूं जाइए, ते डिंपल भी शूट तां कर रहा सी पर जदों कोई गलती करदा सी ये चीकदा सी भी कौन है ये की है ये, जे कोई माड़ा जिहा बोलदा भी सी। तो विच्चों जिहड़ा एडी सीगा जिहड़ा प्रॉम्प्ट कर रहा सी अकबर नूं डायलॉग, ते ओहदा कितें फोन आ गया जां प्रोडक्शन दा जां किसे दा, वो बेचारा उधर गल करन लग गया ते अकबर डायलॉग भुल गई, ये उत्थों बैठा चीका डिंपल कहना एक कौन बदतमीज है जिहड़ा फोन ते लग्गा होयागा उहनां नूं प्रॉम्प्ट क्यों नहीं कर रहे अकबर नूं, वो बेचारा नाले फोन दो थले कहना मैं अकबर सर दी डायलॉग बोल रहा डरता हूं गया कहना मैं अकबर सर दी डायलॉग बोल रहा भाजी, कहना अकबर नाल सर मैं पहली बार सुनिया उस दिन जी अकबर सर मैं
ਟੈਨ ਜੈਕਟ ਆ ਕੜਾ ਡਿੱਗ ਪਿਆ ਥੱਲੇ ਹੱਸਦਾ ਬਹੁਤ ਮਿੱਠੀ ਜ਼ੁਬਾਨ ਹੈ ਪਰ ਸਾਡੀ ਜ਼ੁਬਾਨ ਤੇ ਚੜ੍ਹਨੀ ਬਹੁਤ ਔਖੀ ਹੈਗੀ ਤੇ ਉਹਦੇ ਲਈ ਸਪੈਸ਼ਲ ਤਿਆਰੀ ਫਿਰ ਕਰਕੇ ਗਏ ਸੀ ਅਸੀਂ ਉਹ ਤੋਂ ਪਹਿਲਾਂ ਤਿਆਰੀ ਤਾਂ ਸੀ ਪਰ ਮੈਂ ਰੀਡ ਨਹੀਂ ਸੀ ਕੀਤਾ ਜਿਸ ਦਿਨ ਸ਼ੂਟ ਹੋਣਾ ਸੀ ਨਹੀਂ ਉਹ ਬਹੁਤ ਵਧੀਆ ਸ਼ੂਟ ਹੋਇਆ ਇਟਸ ਰੀਲੀ ਰੀਲੀ ਨਾਈਸਲੀ ਡਨ ਇੱਕ ਯੂਸਫ ਸਾਹਿਬ ਦੇ ਫੈਨ ਨੇ ਧਰਮਿੰਦਰ ਜੀ ਹੈ ਨਾ ਔਰ ਉਹਨਾਂ ਦੀ ਫੋਟੋ ਨਾਲ ਚੁੱਕੀ ਫਿਰਦੇ ਹੁੰਦੇ ਇਹ ਚੀਜ਼ ਤਾਂ ਮੈਨੂੰ ਲੱਗਦਾ ਇਹ ਵੀ ਪਰਸਨਲ ਐਕਸਪੀਰੀਅੰਸ ਤੋਂ ਹੈ ਰਾਜ ਤੁਸੀਂ ਵੀ ਸੁਣਿਆ ਬਹੁਤ ਵੱਡੇ ਫੈਨ ਹੋ ਦਿਲੀਪ ਸਾਹਿਬ ਦੇ ਹਾਂਜੀ ਮੈਂ ਧਰਮ ਭਾਈ ਤੇ ਦਲੀਪ ਸਾਹਿਬ ਮੇਰੇ ਫੇਵਰਿਟ ਹੈ ਜੀ ਤਾਂ ਧਰਮਿੰਦਰ ਮੈਂ ਆਪਦਾ ਨਾਂ ਰੱਖ ਲਿਆ ਦਲੀਪ ਸਾਹਿਬ ਦੀ ਫੋਟੋ ਕੋਲੇ ਚੱਕ ਲਈ ਮੈਂ ਦੋਨਾਂ ਨੂੰ ਕੈਰੀ ਕਰ ਲਿਆ ਤਾਂ ਉਹ ਅਸਲ ਦੇ ਵਿੱਚ ਸੱਚੀ ਇਹ ਕੈਰੈਕਟਰ ਹੈ ਜਿਹੜਾ ਕਾਫੀ ਮੇਰੇ ਨੇੜੇ ਆ ਗਏ ਮੇਰੇ ਰੀਅਲ ਲਾਈਫ ਤੇ ਮੈਨੂੰ ਉਹ ਇੱਕ ਰੰਗ ਹੈਗਾ ਲਾਈਫ ਦਾ ਮਤਲਬ ਪੂਰੀ ਲਾਈਫ ਨਹੀਂ ਹੈਗੀ ਇੱਕ ਰੰਗ ਆ ਲਾਈਫ ਦਾ ਮੇਰੀ ਦਾ ਜਿਹੜਾ ਮੈਂ ਕਰੈਕਟਰ ਵਿੱਚ ਪੋਰਟਰੇ ਕੀਤਾ ਤੇ ਮੈਨੂੰ ਸੱਚੀ ਬਹੁਤ ਉਮੀਦਾਂ ਇਸ ਵੈਬ ਸੀਰੀਜ਼ ਤੋਂ ਮੈਨੂੰ ਪਹਿਲੀ ਵਾਰੀ ਡਰ ਵੀ ਲੱਗ ਰਿਹਾ ਈਵਨ ਕਿਉਂਕਿ ਇਹ ਝੱਟ ਦਿਨ ਆ ਜਾਣੀ ਹੈ ਯੂਟਿਊਬ ਦੇ ਉੱਤੇ ਤੇ ਮੈਨੂੰ ਇਸ ਤਰ੍ਹਾਂ ਕਿਸੇ ਨੇ ਦੇਖਿਆ ਵੀ ਨਹੀਂ ਇਸ ਤਰ੍ਹਾਂ ਦੀ ਐਕਟਿੰਗ ਕਰਦੇ ਤਾਂ ਥੋੜਾ ਡਰ ਲੱਗ ਰਿਹਾ ਡਰਨ ਦੀ ਬਿਲਕੁਲ ਲੋੜ ਨਹੀਂ ਹੈ ਮੈਨੂੰ ਲੱਗਦਾ ਪੀਪਲ ਵਿਲ ਬੀ ਪਲੈਜ਼ੈਂਟਲੀ ਸਰਪ੍ਰਾਈਜ਼ ਬਹੁਤ ਬਹੁਤ ਹੀ ਵਧੀਆ ਹੋਊਗਾ ਡਿੰਪਲ ਮਿਊਜ਼ਿਕ ਵੀਡੀਓ ਡਾਇਰੈਕਟ ਕਰਨਾ 2-3 ਮਿੰਟ ਦੀ ਵੀਡੀਓ ਹੁੰਦੀ ਹੈ ਸ਼ਾਇਦ ਹੈ ਨਾ ਔਨ ਐਵਰੇਜ ਅਤੇ ਸਾਰਾ ਕੁਛ ਉਹ 2-3 ਮਿੰਟ ਦੇ ਵਿੱਚ ਕਹਿ ਜਾਣਾ ਵੀ ਬਹੁਤ ਵੱਡੀ ਗੱਲ ਹੁੰਦੀ ਕੋਈ ਸਟੋਰੀ ਡਿਸਕ੍ਰਾਈਬ ਕਰਨੀ ਹੈ ਨਾ ਪਰ ਉਸ ਤੋਂ ਬਾਅਦ ਫਿਰ ਲੌਂਗ ਫੋਰਮੈਟ ਦੇ ਵਿੱਚ ਇੱਕਦਮ ਚਲੇ ਜਾਣਾ ਮਿਊਜ਼ਿਕ ਵੀਡੀਓਜ਼ ਤੋਂ ਸਿੱਧਾ 10 ਐਪੀਸੋਡ ਦੀ ਵੈਬ ਸੀਰੀਜ਼ ਤਿਆਰ ਕਰਨਾ ਪ੍ਰੋਜ਼ ਅਤੇ ਕੌਨਸ ਕੀ ਨੇ ਕੀ ਫਾਇਦੇ ਨੁਕਸਾਨ ਨੇ ਦੋਨਾਂ ਦੇ ਕੀ ਚੈਲੰਜਸ ਨੇ ਮਿਊਜ਼ਿਕ ਵੀਡੀਓਜ਼ ਨੂੰ ਲੈ ਕੇ ਚੱਲੀਏ ਜੀ ਮਿਊਜ਼ਿਕ ਵੀਡੀਓਜ਼ ਦੇ ਪਹਿਲਾਂ ਮੈਂ ਪ੍ਰੋਵੋਜ਼ ਵਾਲੇ ਪਾਸੇ ਜਾਵਾਂ ਤੇ ਕਿਤੇ ਨਾ ਕਿਤੇ ਤੁਹਾਡੀਆਂ ਸਕਿੱਲ ਡੈਵਲਪ ਹੋ ਜਾਂਦੀਆਂ ਤੁਸੀਂ ਇੱਕ ਲਿਮਿਟਡ ਟਾਈਮ ਦੇ ਵਿੱਚ ਕੋਈ ਸਟੋਰੀ ਨੂੰ ਪੋਰਟਰੇ ਕਰਨਾ ਉਹਨੂੰ ਸਟੋਰੀ ਟੈਲਿੰਗ ਕਰਨੀ ਹੈ ਤੇ ਤੁਹਾਨੂੰ ਇੱਕ ਤੁਹਾਡੀ ਸ਼ਾਰਪਨੈਸ ਵੱਧਦੀ ਹੈ ਤੁਹਾਨੂੰ 2-3 ਮਿੰਟ ਦੇ ਵਿੱਚ ਤੁਸੀਂ ਉਹ ਕਲੀਅਰ ਵੀ ਕਰਨੀ ਹੈ ਸਾਰੀ ਜੋ ਵੀ ਤੁਹਾਡਾ ਕਨਫਲਿਕਟ ਹੈ ਜਾਂ ਕੁਛ ਵੀ ਹੈ ਉਹ ਸਟੋਰੀ ਦਾ ਕੀ ਪਾਰਟ ਹੈ ਉਹ ਤੁਸੀਂ ਕਲੀਅਰ ਵੀ ਕਰਨਾ ਤੇ ਮੇਰੇ ਖਿਆਲ 'ਚ ਉਹ ਪੋਲਿਸ਼ ਕਰਦੀ ਹੈ ਸਕਿੱਲ ਪੋਲਿਸ਼ ਕਰਨ ਵਾਲਾ ਕੰਮ ਹੋ ਜਾਂਦਾ ਜੀ ਕੌਨਸ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਕਿ ਕੌਨਸ ਛੋਟੇ ਆ ਕਿਉਂਕਿ ਉਹ ਅਲੱਗ ਫੀਲਡ ਆ ਜੀ ਮੈਂ ਜ਼ਿਆਦਾ ਕੰਪੈਰੀਜ਼ਨ ਨਹੀਂ ਕਰੂੰਗਾ ਕਿਉਂਕਿ ਮਿਊਜ਼ਿਕ ਤੇ ਸਿਨੇਮਾ ਦਾ ਕਾਫੀ ਜ਼ਿਆਦਾ ਫਰਕ ਆ ਕੌਨਸ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਕਿਤੇ ਨਾ ਕਿਤੇ ਤੁਹਾਨੂੰ ਬਹੁਤ ਜਲਦੀ ਐਗਜੀਕਿਊਟ ਕਰਨ ਵਾਲੀ ਚੀਜ਼ ਹੁੰਦੀ ਹੈ ਸੌਂਗ ਦੇ ਲਈ ਸਾਨੂੰ ਬੜਾ ਟਾਈਮ ਵੀ ਨਹੀਂ ਮਿਲਿਆ ਹੁੰਦਾ ਪ੍ਰੈਪਰੇਸ਼ਨ ਵੀ ਥੋੜ੍ਹੀ ਹੁੰਦੀ ਆ ਕਿਉਂਕਿ ਬੈਕ ਟੂ ਬੈਕ ਕਰਨੇ ਹੁੰਦੇ ਸਾਰਿਆਂ ਨੇ ਅੱਜ ਕੱਲ੍ਹ ਤਾਂ ਬਹੁਤ ਰਸ਼ ਆ ਇੰਡਸਟਰੀ ਦੇ ਵਿੱਚ ਉੱਥੇ ਕਈ ਵੀ ਐਗਜੀਕਿਊਸ਼ਨ ਦੇ ਵਿੱਚ ਕੰਪਰੋਮਾਈਜ਼ ਹੋ ਜਾਂਦੇ ਆ ਲਾਈਕ ਕਦੇ ਪ੍ਰੋਡਕਸ਼ਨ 'ਚ ਹੋ ਜਾਂਦਾ ਕਦੇ ਕੋਸਟਿਊਮ 'ਚ ਹੋ ਜਾਂਦਾ ਕਦੇ ਆਪਦੀ ਐਗਜੀਕਿਊਸ਼ਨ 'ਚ ਹੀ ਹੋ ਜਾਂਦਾ ਖੁਦ ਨੂੰ ਹੀ ਫੀਲ ਹੁੰਦਾ ਕਿ ਮੈਂ ਬੈਟਰ ਕਰ ਸਕਦਾ ਸੋ ਇਹ ਥੋੜ੍ਹਾ ਜਿਹਾ ਮੈਨੂੰ ਲੱਗਦਾ ਉਹਦੇ ਵਿੱਚ ਜੇ ਮੈਂ ਫਿਲਮ ਮੇਕਿੰਗ ਦੇ ਵਿੱਚ ਜਾਵਾਂ ਜੀ ਜੇ ਵੈਬ ਸੀਰੀਜ਼ ਜਾਂ ਫਿਲਮ ਫਾਰਮੈਟ ਹੈ ਉੱਥੇ ਪ੍ਰੋਜ਼ ਜ਼ਿਆਦਾ ਨੇ ਕਿਉਂਕਿ ਤੁਹਾਡੇ ਕੋਲ ਟਾਈਮ ਵੀ ਹੁੰਦਾ ਤੁਸੀਂ ਵਧੀਆ ਖੇਡ ਸਕਦੇ ਹੋ ਤੁਸੀਂ ਆਪਦੇ ਜੋ ਖਿਆਲ ਹੁੰਦੇ ਨੇ ਉਹਨਾਂ ਨੂੰ ਤੁਸੀਂ ਐਗਜੀਕਿਊਟ ਕਰਨ ਦੇ ਵਿੱਚ ਤੁਹਾਨੂੰ ਟਾਈਮ ਮਿਲਦਾ ਹੈ ਇੱਕ ਪ੍ਰੋਪਰ ਤੁਸੀਂ ਜਿਹੜਾ ਸਕੈਜੂਲ ਹੁੰਦਾ ਉਸਨੂੰ ਬਣਿਆ ਹੁੰਦਾ ਉਹ ਟਾਈਮ ਦਾ ਡਿਵੀਜ਼ਨ ਕੀਤੀ ਹੁੰਦੀ ਹੈ ਦਿਨਾਂ ਦੇ ਹਿਸਾਬ ਨਾਲ ਸੋ ਉਹਦੇ ਵਿੱਚ ਤੁਹਾਨੂੰ ਥੋੜ੍ਹੀ ਪ੍ਰੈਪਰੇਸ਼ਨ ਵੱਧ ਮਿਲ ਜਾਂਦੀ ਆ ਤੇ ਬਾਕੀ ਉਹ ਕਹਿੰਦੇ ਹੁੰਦੇ ਆ ਨਾ ਜੀ ਇੱਕ ਡਾਇਰੈਕਟਰ ਦਾ ਜਿਹੜਾ ਲਾਸਟ ਸੁਪਨਾ ਹੁੰਦਾ ਜਿਹੜਾ ਅਲਟੀਮੇਟ ਗੋਲ ਹੁੰਦਾ ਉਹ ਸਿਲਵਰ ਸਕਰੀਨ ਹੁੰਦੀ ਆ ਤੇ ਮੇਰੇ ਖਿਆਲ ਦੇ ਵਿੱਚ ਫਿਰ ਉਹਦਾ ਤਾਂ ਆਨੰਦ ਹੀ ਹੈ ਜੀ ਜੇ ਉਹਦੇ ਲਈ ਤੁਸੀਂ ਕੁਛ ਕਰ ਰਹੇ ਹੋ ਉਹਦੇ ਲਈ ਜਿਉਂਦਾ ਇੱਕ ਮੇਕਰ ਹੈ ਨਾ ਜੀ ਬਿਲਕੁਲ ਔਰ ਪਹਿਲੇ ਡਾਇਰੈਕਟਰ ਵਾਸਤੇ ਜੋ ਤੁਸੀਂ ਡਾਇਰੈਕਸ਼ਨ ਦੇ ਵਿੱਚ ਕਦਮ ਰੱਖਦੇ ਹੋ ਨਾ ਲੋਕਾਂ ਦਾ ਤੁਹਾਡੇ 'ਤੇ ਭਰੋਸਾ ਹੋਣਾ ਬਹੁਤ ਵੱਡੀ ਗੱਲ ਹੁੰਦੀ ਹੈ ਕਿਉਂਕਿ ਜਿਹੜੀ ਪਹਿਲੀ ਬ੍ਰੇਕ ਹੁੰਦੀ ਹੈ ਉਹ ਸ਼ਾਇਦ ਸਭ ਤੋਂ ਔਖੀ ਹੁੰਦੀ ਹੈ ਉਹਦੇ 'ਚ ਤੁਸੀਂ ਪ੍ਰੂਫ ਕਰਨਾ ਹੁੰਦਾ ਆਪਣੇ ਆਪ ਨੂੰ ਸੋ ਕਿਹੜੇ ਉਹ ਲੋਕ ਨੇ ਬਿਹਾਈਂਡ ਦ ਸੀਨਸ ਜਿਨ੍ਹਾਂ ਨੇ ਤੁਹਾਡੇ ਸਾਰਿਆਂ ਉੱਤੇ ਇੰਨਾ ਭਰੋਸਾ ਦਿਖਾਇਆ ਤੇ ਕਿਹਾ ਕਿ ਤੂੰ ਫਿਕਰ ਨਾ ਕਰ ਇਹ ਹੋ ਜਾਣਾ ਤੂੰ ਕਰ ਜਿਹੜੇ ਪ੍ਰੋਡਿਊਸਰਸ ਹੁੰਦੇ ਨੇ ਖਾਸ ਕਰਕੇ ਚੰਗੀ ਕੁਆਲਿਟੀ ਪ੍ਰੋਡਕਟ ਦੇ ਵਿੱਚ ਜਿਹੜੀ ਫੇਥ ਦਿਖਾਉਂਦੇ ਆ ਉਹਨਾਂ ਬਾਰੇ ਥੋੜਾ ਜਿਹਾ ਦੱਸੋ ਪ੍ਰੋਡਿਊਸਰ ਇਹਨਾਂ ਦੇ ਆਰਚ ਸੰਧੂ ਆ ਜੀ ਨਾਲ ਦੂਸਰੇ ਪ੍ਰੋਡਿਊਸਰ ਆ ਸਾਡੇ ਵਿੱਕੀ ਡੱਬ ਵਾਲੀ ਇਹ ਦੋਨੋਂ ਮੇਰੇ ਫਰੈਂਡ ਸਰਕਲ ਦੇ ਵਿੱਚੋਂ ਮੇਰੇ ਨੋਨ ਹੀ ਸੀਗੇ ਪਹਿਲਾਂ ਤੋਂ ਜਾਣਦੇ ਨੇ ਤੇ ਕਾਫੀ ਟਾਈਮ ਤੋਂ ਇਹ ਆਪਣਾ ਚੈਨਲ ਤਾਂ ਰਨ ਕਰ ਹੀ ਰਹੇ ਆ ਉਹਦੇ ਵਿੱਚ ਮਿਊਜ਼ਿਕ ਵੀਡੀਓਜ਼ ਇਹਨਾਂ ਦੇ ਆਰਟਿਸਟ ਵੀ ਹੈਗੇ ਸੀ ਉਹਨਾਂ ਦਾ ਕੰਮ ਕਰ ਰਹੇ ਸੀ ਤੇ ਡਿਸਕਸ਼ਨ ਸਾਡੀਆਂ ਚੱਲਦੀਆਂ ਰਹਿੰਦੀਆਂ ਸੀ ਕਿ ਕਦੇ ਆਪਾਂ ਕਰਾਂਗੇ ਕਦੇ ਪਲਾਨ ਕਰਾਂਗੇ ਤੇ ਉਹੀ ਸਵਾਬ ਬਣਿਆ ਇੱਕ ਦਿਨ ਆਊਟ ਆਫ ਨੋਵੇਅਰ ਮੇਰੇ ਕੋਲ ਆਏ ਤੇ ਆਏ ਤਾਂ ਕਿਸੇ ਹੋਰ ਕੰਮ ਲਈ ਸੀ ਉਹ EP ਰਿਲੀਜ਼ ਕਰਨੀ ਸੀ ਇਹਨਾਂ ਨੇ ਆਪਦੇ ਆਰਟਿਸਟ ਦੀ ਤਾਂ ਮੈਨੂੰ ਕਹਿੰਦੇ ਆਪਾਂ ਇੱਦਾਂ ਇੱਦਾਂ ਕਰਕੇ ਰਿਲੀਜ਼ ਕਰਨੀ ਆ ਤੇ ਅੱਗੇ ਆਪਾਂ ਵੈਬ ਸੀਰੀਜ਼ ਦਾ ਪਲਾਨ ਕਰ ਰਹੇ ਹਾਂ
ਕਿਵੇਂ ਕਰ ਸਕਦੇ ਹਾਂ, ਮੈਂ ਕਿਹਾ ਵੀ ਆਪਾਂ ਕਰ ਸਕਦੇ ਹਾਂ ਬਟ ਉਹਦੇ ਲਈ ਤੁਹਾਨੂੰ ਫੰਡਿੰਗ ਦੀ ਲੋੜ ਪਊਗੀ, ਉਹ ਸੌਂਗਸ ਦੇ ਤਰੀਕੇ ਨਾਲ ਐਗਜੀਕਿਊਟ ਨਹੀਂ ਹੋਊਗੀ, ਤੁਸੀਂ ਰਸ਼ ਨਹੀਂ ਕਰ ਸਕਦੇ, ਬਹੁਤ ਤੇਜ਼ੀ ਨਹੀਂ ਕਰ ਸਕਦੇ, ਤੇ ਉਹਨਾਂ ਨੇ ਉਹ ਸ਼ਾਇਦ ਮਨ ਬਣਾ ਕੇ ਆਏ ਸੀ ਮੇਰੇ ਕੋਲ ਉਸ ਦਿਨ ਕਿ ਆਪਾਂ ਸ਼ੁਰੂ ਗੱਲ ਏਦਾਂ ਕਰਾਂਗੇ ਤੇ ਮਕਾਉਣੀ ਆਪਾਂ ਵੈਬ ਸੀਰੀਜ਼ ਤੇ ਹੀ ਆ, ਤੇ ਉਹ ਆਏ ਮੈਨੂੰ ਕਹਿੰਦੇ ਨਹੀਂ ਆਪਾਂ ਵੈਬ ਸੀਰੀਜ਼ ਕਰਨੀ ਹੀ ਆ, ਫਿਰ ਉਹਨਾਂ ਨੇ ਚਲੋ ਮੈਂ ਉਹਨਾਂ ਨੂੰ ਡਿਟੇਲ ਜਿੰਨੀ ਆ ਕਿ ਮੈਨੂੰ ਇੰਸਟੈਂਟਲੀ ਮੇਰੇ ਕੋਲ ਹੈਗੀਆਂ ਸੀ, ਮੈਂ ਫਿਰ ਉਹਨਾਂ ਨੂੰ ਦੱਸੀਆਂ ਤੇ ਉਹ ਐਗਰੀ ਕਰ ਗਏ ਨਾਲੋ ਨਾਲ, ਕਹਿੰਦੇ ਤੁਸੀਂ ਲਿਖਣਾ ਸ਼ੁਰੂ ਕਰੋ, ਆਪਾਂ ਇੱਦਾਂ ਕਰਕੇ ਸਟੂਡੈਂਟ ਕੁਛ ਡਰਾਮਾ ਕ੍ਰੀਏਟ ਕਰਨਾ, ਤੇ ਬਸ ਫਿਰ ਮੈਂ ਲੱਗ ਗਿਆ ਨਾਲੋ ਨਾਲ ਹੀ, ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਉਹ ਵੈਰੀ ਫਸਟ ਡੇ ਤੋਂ ਅੱਗੇ ਜਿੰਨੇ ਵੀ ਜਿਹੜਾ ਪ੍ਰੋਜੈਕਟ ਹੁਣ ਤੱਕ ਵੀ ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਦੇ ਵੀ ਕੋਈ ਕੁਐਸਚਨ ਕੀਤਾ ਹੋਊਗਾ ਰਾਈਟਿੰਗ ਦੇ ਵਿੱਚ, ਨਾ ਐਕਟਿੰਗ ਦੇ ਵਿੱਚ, ਨਾ ਡਾਇਰੈਕਸ਼ਨ ਦੇ ਵਿੱਚ, ਨਾ ਪ੍ਰੋਡਕਸ਼ਨ ਦੇ ਵਿੱਚ, ਬਹੁਤ ਕੋਆਪਰੇਟਿਵ ਰਹੇ ਆ ਹੁਣ ਤੱਕ, ਵਧੀਆ ਸਾਡੀ ਬੌਂਡਿੰਗ ਚੱਲੀ ਆ ਰਹੀ ਆ ਉਸੇ ਤਰੀਕੇ ਨਾਲ ਜਿਵੇਂ ਅਸੀਂ ਪਹਿਲਾਂ ਸੀ, ਨਹੀਂ ਤਾਂ ਮੈਨੂੰ ਲੱਗਦਾ ਪ੍ਰੋਜੈਕਟ ਜਦੋਂ ਸ਼ੁਰੂ ਹੁੰਦਾ ਤੇ ਬਹੁਤ ਹੱਥ ਮਿਲਦੇ ਆ, ਨਹੀਂ ਤਾਂ ਲੜਦੇ ਹੀ ਦੇਖਦੇ ਹੁੰਦੇ ਐਂਡ ਤੱਕ, ਬਟ ਸਾਡੀ ਟੱਚਵੁੱਡ ਬਹੁਤ ਵਧੀਆ, ਟਿਲ ਟਾਈਮ ਬਹੁਤ ਵਧੀਆ ਜਾ ਰਿਹਾ, ਬਹੁਤ ਸਪੋਰਟਿਵ ਤੇ ਬਹੁਤ ਮਤਲਬ ਐਨਕਰੇਜ ਕਰਨ ਵਾਲੇ ਪ੍ਰੋਡਿਊਸਰ ਨੇ। That's wonderful. Raj, ਤੁਸੀਂ ਬਹੁਤ ਸਾਰੇ ਵੈਲ ਨੋਨ ਡਾਇਰੈਕਟਰਸ ਨਾਲ ਕੰਮ ਕੀਤਾ ਹੈ ਨਾ ਆਪਣੇ ਕਰੀਅਰ ਦੇ ਵਿੱਚ, ਹੁਣ ਬਹੁਤ ਸਾਲ ਹੋ ਗਏ ਨੇ ਇੰਡਸਟਰੀ ਦੇ ਵਿੱਚ, ਪਰ ਇਸ ਦੇ ਨਾਲ ਨਾਲ ਨਾ ਤੁਸੀਂ ਬਹੁਤ ਨਵੇਂ ਡਾਇਰੈਕਟਰਸ ਦੇ ਨਾਲ ਵੀ ਕੰਮ ਕਰਦੇ ਆਏ ਹੋ, ਇਹ ਇਹ ਤੁਹਾਡੇ ਵਾਸਤੇ ਕਿਉਂ ਜ਼ਰੂਰੀ ਹੈ ਨਵੇਂ ਡਾਇਰੈਕਟਰਸ ਦੇ ਨਾਲ ਕੰਮ ਕਰਨਾ, ਅਤੇ ਕੀ ਵੱਖਰਾ ਹੁੰਦਾ ਜਦੋਂ ਕੋਈ ਨਵੀਂ ਵਿਜ਼ਨ ਲੈ ਕੇ ਤੁਰਦਾ ਉਹਨਾਂ ਦੇ ਨਾਲ ਜੁੜਨਾ? ਐਕਚੁਅਲੀ ਕਈ ਵਾਰੀ ਪੁੱਠੀ ਵੀ ਪੈ ਜਾਂਦੀ ਹੈ ਨਵੇਂ ਡਾਇਰੈਕਟਰਸ ਨਾਲ, ਕਈ ਵਾਰੀ ਮਤਲਬ ਐਕਸਪੀਰੀਅੰਸ ਵੀ ਬਹੁਤ ਗ੍ਰੇਟ ਹੋ ਜਾਂਦੇ ਆ, ਜਿਵੇਂ ਮੈਂ ਨਾਂ ਨਹੀਂ ਲਊਂਗਾ ਫਿਲਮਾਂ ਦੇ, ਕਈ ਫਿਲਮਾਂ ਸੀਗੀਆਂ ਉਹ ਡਿਜ਼ਾਸਟਰ ਸੀਗੀਆਂ ਮੇਰੀਆਂ, ਅਤੇ ਉਹ ਨਵੇਂ ਡਾਇਰੈਕਟਰ ਸੀਗੇ, ਪਰ ਕਈ ਵਾਰੀ ਜਿਵੇਂ ਜਦੋਂ ਸਿਕੰਦਰ ਕੀਤੀ ਸੀ ਉਹ ਵੀ ਨਵਾਂ ਡਾਇਰੈਕਟਰ ਸੀ, ਹੁਣ ਮੈਂ ਡਿੰਪਲ ਨਾਲ ਕੀਤੀ ਹੈ ਇਹ ਵੀ ਨਵਾਂ ਡਾਇਰੈਕਟਰ ਹੈਗਾ, ਤਾਂ ਮੈਨੂੰ ਡਿੰਪਲ ਨਾਲ ਕੰਮ ਕਰਦੇ ਮੈਂ ਜੇ ਕਹਾਂ ਤਾਂ ਮੈਨੂੰ ਫਰੀਡਮ ਜ਼ਿਆਦਾ ਸੀਗੀ, ਡਿੰਪਲ ਮੈਨੂੰ ਇੰਨਾ ਕੁ ਫਰੀ ਕਰ ਦਿੰਦਾ ਸੀ ਕਿ ਰਾਜ ਤੂੰ ਹੋਰ ਕੀ ਬੈਟਰ ਕਰ ਸਕਦਾ, ਯੂ ਆਰ ਫਰੀ ਟੂ ਡੂ, ਤਾਂ ਮੈਨੂੰ ਜਦੋਂ ਫਰੀਡਮ ਮਿਲਦੀ ਐਕਟਰ ਨੂੰ, ਬੇਸ਼ੱਕ ਉਹ ਨਾ ਰੱਖੇ ਡਿੰਪਲ, ਇਹ ਐਂ ਨਹੀਂ ਵੀ ਮੈਂ ਜੋ ਕਰਦਾ ਸੀ ਡਿੰਪਲ ਰੱਖ ਲੈਂਦਾ ਸੀਗਾ, ਪਰ ਜਦੋਂ ਤੁਸੀਂ ਫਰੀ ਕਰ ਦਿੰਦੇ ਐਕਟਰ ਨੂੰ ਤਾਂ ਉਹ ਬਹੁਤ ਫਰੀ ਮਾਇੰਡ ਹੋ ਕੇ ਜਦੋਂ ਐਕਟ ਕਰਦਾ ਗਾ, ਉਹ ਬਹੁਤ ਨੈਚੁਰਲ ਕਰਦਾ ਗਾ, ਬਹੁਤ ਬੇਸ਼ੱਕ ਆਪਦੀ ਮਰਜ਼ੀ ਨਾਲ ਉਹ ਗਲਤ ਕਰ ਰਿਹਾ ਹੋਵੇ, ਰੱਖੇ ਨਾ ਡਿੰਪਲ, ਪਰ ਇੱਕ ਐਨਰਜੀ ਹੋਰ ਹੁੰਦੀ ਹੈ, ਤੁਹਾਨੂੰ ਡਰ ਨਹੀਂ ਹੁੰਦਾ ਕਿਸੇ ਚੀਜ਼ ਦਾ ਕਿ ਯਾਰ ਮੈਂ ਕੁਛ ਗਲਤ ਕਰੂੰਗਾ ਤਾਂ ਇਹ ਮੈਨੂੰ ਝਿੜਕ ਨਾ ਦੇਵੇ ਜਾਂ ਟੋਕ ਨਾ ਦੇਵੇ, ਵੱਧ ਤੋਂ ਵੱਧ ਡਿੰਪਲ ਇਹ ਕਹਿੰਦਾ ਸੀਗਾ ਬਾਈ ਉਹ ਪਹਿਲਾਂ ਵਾਲਾ ਬੈਟਰ ਸੀ ਆਪਾਂ ਉਹੀ ਕਰ ਲੈਂਦੇ ਹਾਂ, ਜਾਂ ਡਿੰਪਲ ਨੇ ਕਹਿਣਾ ਵੀ ਬਾਈ ਥੋੜ੍ਹਾ ਜਿਹਾ ਸੈਟਲ ਕਰਾਂਗੇ ਤੂੰ ਥੋੜ੍ਹਾ ਜਿਹਾ ਓਵਰ ਹੋ ਰਿਹਾ, ਬਹੁਤ ਆਰਾਮ ਨਾਲ ਗੱਲ ਕਰਦਾ ਸੀ, ਤਾਂ ਮੈਨੂੰ ਮੇਰਾ ਐਕਸਪੀਰੀਅੰਸ ਸੀ ਜਿਹੜਾ ਡ੍ਰੀਮ ਲੈਣ ਦਾ ਉਹ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ, ਮੈਂ ਜਿੰਨਾ ਕੰਮ ਕੀਤਾ ਹੁਣ ਤੱਕ ਵੀ ਵਨ ਆਫ ਦਾ ਬੈਸਟ ਵੀ ਕਹਿ ਸਕਦੇ ਹਾਂ ਆਪਾਂ, ਹੈ ਨਾ ਵੀ ਮੈਨੂੰ ਫਰੀਡਮ ਬਹੁਤ ਸੀ ਐਕਟ ਕਰਨ ਦੀ, ਮੈਨੂੰ ਰਾਈਟਿੰਗ ਦੇ ਵਿੱਚ ਬਹੁਤ ਫਰੀਡਮ ਸੀ, ਤਾਂ ਨਵੇਂ ਡਾਇਰੈਕਟਰਾਂ ਨਾਲ ਮਤਲਬ ਕੰਮ ਕਰਨ ਲੱਗੇ ਵੀ ਚੰਗਾ ਵੀ ਹੁੰਦਾ ਹੈਗਾ। ਰਾਜ ਮੈਂ ਸੁਣਿਆ ਹੀ ਆ, ਪਤਾ ਨਹੀਂ ਸੱਚ ਹੈ ਕਿ ਨਹੀਂ, ਪਰ ਕਾਮੇਡੀ ਕਹਿੰਦੇ ਹੁੰਦੇ ਵੀ ਬਹੁਤ ਔਖੀ ਆ, ਜੇ ਆਪਾਂ ਸੀਰੀਅਸ ਫਿਲਮਾਂ ਦੀ ਗੱਲ ਕਰੀਏ, ਡਰਾਮੇ ਦੀ ਗੱਲ ਕਰੀਏ, ਇਮੋਸ਼ਨਸ ਦੀ ਗੱਲ ਕਰੀਏ, ਉਹਦੇ ਵਿੱਚੋਂ ਸ਼ਾਇਦ ਕਾਮੇਡੀ ਲਿਖਣੀ, ਕਾਮੇਡੀ ਕਰਨੀ ਸਭ ਤੋਂ ਔਖੀ ਆ, ਉਹ ਕਿੰਨੀ ਚੈਲੰਜਿੰਗ ਸੀ? ਇਹ ਵਾਕਈ ਔਖੀ ਹੈ, ਮਤਲਬ ਸਭ ਤੋਂ ਔਖੀ ਲੱਗੀ ਮੈਨੂੰ ਕਾਮੇਡੀ ਕਰਨੀ, ਮਤਲਬ ਮੇਰਾ ਤਾਂ ਸਾਹ ਚੜ ਗਿਆ ਕਰਦੇ ਦਾ, ਹੈ ਨਾ, ਹਾਲਾਂਕਿ ਮੈਂ ਬਹੁਤ ਫਨੀ ਆਮ ਲਾਈਫ ਦੇ ਵਿੱਚ ਆਪਣੇ ਦੋਸਤਾਂ ਨਾਲ, ਆਪਣੇ ਨਜ਼ਦੀਕੀਆਂ ਨਾਲ, ਪਰ ਸੱਚੀ ਕਾਮੇਡੀ ਦੇ ਵਿੱਚ ਇਕੱਲਾ ਤੁਸੀਂ ਸਿਰਫ ਬੋਲਣਾ ਹੀ ਨਹੀਂ ਹੁੰਦਾ, ਉਹਦੀ ਟਾਈਮਿੰਗ ਹੁੰਦੀ ਹੈ ਇੱਕ, ਹੈ ਨਾ, ਜੇ ਟਾਈਮਿੰਗ ਸਹੀ ਨਹੀਂ ਤਾਂ ਉਹ ਪੰਚ ਬੇਕਾਰ ਜਾਂਦਾ ਤੁਹਾਡਾ, ਤਾਂ ਉਹਦੇ ਵਿੱਚ ਦੂਸਰਾ ਇਹ ਸੀਗਾ ਵੀ ਕਿ ਅਸੀਂ ਬਹੁਤ ਪੰਚਾਂ ਵਾਲੀ ਕਾਮੇਡੀ ਹੈ ਵੀ ਨਹੀਂ ਸੀ, ਹਿਊਮਰ ਸੀਗਾ, ਤਾਂ ਹਿਊਮਰ ਦੇ ਵਿੱਚ ਵੱਧ ਟਾਈਮਿੰਗ ਦੀ ਲੋੜ ਹੁੰਦੀ ਹੈਗੀ, ਤਾਂ ਪਰ ਇਹ ਸੀਗਾ ਕਿ ਸੈੱਟ ਦਾ ਮਾਹੌਲ ਹੀ ਇਹੋ ਜਿਹਾ ਸੀ, ਸਾਰੇ ਐਕਟਰ ਬਹੁਤ ਘੁਲੇ ਮਿਲੇ ਸੀਗੇ, ਤਾਂ ਈਜ਼ੀ ਹੋ ਗਿਆ ਥੋੜ੍ਹਾ, ਪਰ ਕੰਮ ਔਖਾ ਹੈਗਾ ਕਾਮੇਡੀ ਦਾ, ਲੋਕਾਂ ਨੂੰ ਹਸਾਉਣਾ ਬਹੁਤ ਔਖਾ ਕੰਮ ਹੈ ਵਾਕਈ। ਡਿੰਪਲ, ਮੈਨੂੰ ਪਹਿਲੇ ਇੱਕ ਦੋ ਐਪੀਸੋਡਸ ਦੇ ਵਿੱਚ ਜਿਹੜੇ ਕਿਰਦਾਰਾਂ ਨੇ ਮੇਰੇ 'ਤੇ ਅਸਰ ਛੱਡਿਆ, ਮੈਂ ਉਹਨਾਂ ਬਾਰੇ ਜ਼ਰੂਰ ਗੱਲ ਕਰਨਾ ਚਾਹੂੰਗੀ। ਓਬਵੀਅਸਲੀ ਅੱਗੇ ਚੱਲ ਕੇ ਹੋਰ ਵੀ ਕਿਰਦਾਰ ਆਉਣਗੇ, ਸੋ ਉਹਨਾਂ ਦੇ ਨਾਲ ਜਸਟਿਸ ਨਹੀਂ ਹੋ ਸਕਣਾ ਬਿਕਾਜ਼ ਮੈਂ ਸਿਰਫ ਦੋ ਐਪੀਸੋਡ ਹੀ ਦੇਖੇ ਨੇ। ਇੱਕ ਤਾਂ ਮੈਨੂੰ ਉਹ ਮੋਹਿਤ ਕਰਿਆਨੇ ਵਾਲਾ, ਸ਼ਿਮਲਾ ਵਾਲਾ, ਉਹ ਬਹੁਤ ਕਮਾਲ ਦਾ ਲੱਗਿਆ ਉਹ ਕਿਰਦਾਰ, ਔਰ ਉਹਨਾਂ ਦੇ ਵਿੱਚ ਨਾ ਇੱਕ ਲਾਈਕੇਬਿਲਿਟੀ ਹੈ, ਉਹ ਇਰੀਟੇਟ ਕਰਦਾ ਉਹ ਕੈਰੈਕਟਰ, ਪਰ ਉਹ ਤੁਹਾਨੂੰ ਇੰਨਾ ਚੰਗਾ ਲੱਗਦਾ ਨਾ ਕਿਤੇ ਨਾ ਕਿਤੇ। ਉਹਨਾਂ ਬਾਰੇ ਦੱਸੋ, ਉਹਨਾਂ ਦੇ ਐਕਟਰ ਦਾ ਕੀ ਨਾਂ ਹੈ ਜਿਹਨਾਂ ਨੇ ਉਹ ਕਿਰਦਾਰ ਨਿਭਾਇਆ, ਅਤੇ ਆਈ ਥਿੰਕ ਉਹਨਾਂ ਦਾ ਇਹ ਪਹਿਲਾ ਤਜਰਬਾ ਹੈ, ਇਫ ਆਈ ਐਮ ਨੋਟ ਰੋਂਗ। ਹਾਂਜੀ, ਆਈ ਗੈਸ ਸੋ ਫਸਟ ਟਾਈਮ ਹੀ ਸਕਰੀਨ ਤੇ ਆ ਰਹੇ ਸੀਗੇ, ਬਟ ਉਹਨਾਂ ਦਾ ਵੈਸੇ ਥੀਏਟਰ ਬੈਕਗਰਾਉਂਡ ਦੇ ਹੀ ਬੰਦੇ ਆ, ਉਹ ਬਹੁਤ ਪਰਪੱਕ ਜਿਹੜਾ ਐਕਟਰ ਆ ਉਹ,
ਨਵੀ ਰਾਪੁਰੀ ਆ ਉਹਨਾਂ ਦਾ ਸਕਰੀਨ ਨੇਮ ਹੈਗਾ। ਸਾਡੇ ਸਰਕਲ 'ਚ ਹੀ ਸੀਗੇ ਉਹ, ਰਾਜਬਾਈ ਦੇ ਸਰਕਲ 'ਚ ਅੱਗੇ ਹੈਗੇ ਨੇ। ਤੇ ਜਦੋਂ ਮੈਨੂੰ ਮਿਲੇ ਸੀ ਐਕਚੁਅਲੀ ਮੈਨੂੰ ਖੁਦ ਨੂੰ ਨਹੀਂ ਸੀ ਲੱਗ ਰਿਹਾ ਕਿ ਇਹ ਪਲੇ ਕਰ ਲੂਗਾ ਇੱਦਾਂ ਕਰਕੇ, ਜਿੰਨਾ ਕੁ ਮੋਹੇ ਦਾ ਕਰੈਕਟਰ ਇਨੋਸੈਂਟ ਵੀ ਆ ਬਟ ਇਰੀਟੇਟਿੰਗ ਵੀ ਆ, ਕਿਉਂਕਿ ਉਹਨੂੰ ਥੋੜੀ ਪ੍ਰੋਬਲਮ ਹੈ। ਉਹ ਚਲੋ ਦੇਖੂਗੀ, ਆਪਾਂ ਬਾਹਲਾ ਸ਼ੇਅਰ ਨਹੀਂ ਕਰਦੇ। ਜੀ ਤੇ ਉਹ ਥੋੜ੍ਹਾ ਜਿਹਾ ਮੈਨੂੰ ਹੈਗਾ ਸੀਗਾ, ਓਨੈਸਟਲੀ ਦੱਸਿਆ, ਮੈਂ ਵੀ ਥੋੜ੍ਹਾ ਨਾ ਕੌਨਸ਼ੀਅਸ ਸੀਗਾ ਕਿ ਇਹ ਹੋ ਪਾਊਗਾ ਜੋ ਲਿਖਿਆ ਹੋਇਆ, ਕਿਉਂਕਿ ਉਹ ਬਹੁਤ ਟਿਪੀਕਲ ਜੀ ਚੀਜ਼ ਆ। ਤੁਸੀਂ ਉਹਨੂੰ ਜ਼ਿਆਦਾ, ਜੇ ਮੈਂ ਕਰਕੇ ਵੀ ਦਿਖਾਉਂਦਾ ਤੇ ਮੇ ਬੀ ਸਾਹਮਣੇ ਵਾਲਾ ਐਕਟਰ ਉਸ ਤਰੀਕੇ ਨਾਲ ਨਾ ਕਰਦਾ, ਆਪਣੇ ਤਰੀਕੇ ਨਾਲ ਉਸ ਨੂੰ ਐਗਜੀਕਿਊਟ ਕਰਨ ਦੀ ਟਰਾਈ ਕਰਦਾ। ਬਟ ਜੀ ਜਦੋਂ ਨਵੀ ਨੇ ਕਰੈਕਟਰ ਫੜਿਆ ਪਹਿਲੇ ਦਿਨ ਹੀ, ਤੇ ਸਾਹ 'ਚ ਸਾਹ ਮੇਰੇ ਐਂ ਆਏ ਹੋਏ ਸੀਗੇ ਕਿ ਹੁਣ ਨਹੀਂ ਕੁਛ ਪ੍ਰੋਬਲਮ ਹੋਊਗੀ, ਕਿਉਂਕਿ ਉਹ ਕਰੈਕਟਰ ਹੈ, ਮਤਲਬ ਧੁਰ ਆਇਆ ਨਾ, ਉਹ ਵੀ ਇੱਕ ਬਹੁਤ ਇੰਪੋਰਟੈਂਟ ਕਰੈਕਟਰ ਹੈ ਵੈਬ ਸੀਰੀਜ਼ ਦਾ। ਤੇ ਜਦੋਂ ਬਸ ਉਹ ਰੰਗ ਫੜ ਗਿਆ ਉਹ ਕਰੈਕਟਰ ਦਾ, ਫਿਰ ਤੁਸੀਂ ਇਹ ਕਹਿ ਲਓ ਵੀ ਸਾਨੂੰ ਉਹਦੇ 'ਚ ਉਹੀ ਦਿਖ ਰਿਹਾ ਸੀਗਾ ਅਸਲੀ, ਉਹ ਨਵੀਂ ਨਹੀਂ ਸੀ ਦਿਖ ਰਿਹਾ, ਉਹ ਮੋਹਿਤ ਹੀ ਦਿਖ ਰਿਹਾ ਸੀ ਸਾਨੂੰ 24/7 ਜਿੰਨਾ ਟਾਈਮ ਵੈਬ ਸੀਰੀਜ਼ ਹੈ। ਧਰਮਿੰਦਰ ਨੂੰ ਤਾਂ ਮੋਹਿਤ ਦਾ ਨਾਂ ਹੀ ਨਹੀਂ ਲੈਣਾ ਆਇਆ, ਕੀ ਬੁਲਾਉਂਦਾ ਹੁੰਦਾ ਧਰਮਿੰਦਰ ਨੂੰ? ਮੋਹਿਤ। ਅੱਛਾ, ਇੱਕ ਰਾਜ ਭਾਈ, ਜਿਹੜੇ ਤੁਹਾਡੇ ਆਪੋਜ਼ਿਟ ਰਮਨ ਸ਼ੇਰਗਿੱਲ ਨੇ, ਉਹਨਾਂ ਬਾਰੇ ਜ਼ਰੂਰ ਦੱਸੋ ਮੈਨੂੰ। ਬਹੁਤ ਘੱਟ ਇਹੋ ਜਿਹੇ ਅਦਾਕਾਰ ਹੁੰਦੇ ਜਿਹੜੇ ਪਹਿਲੀ ਪਰਫੋਰਮੈਂਸ ਦੇ ਵਿੱਚ ਹੀ ਨਾ ਅਸਰ ਛੱਡਦੇ ਆ। ਉਹਨਾਂ ਦੀ ਇੰਨੀ ਸਟਲ ਪਰਫੋਰਮੈਂਸ ਹੈ, ਇੰਨੀ ਕਮਾਲ ਦੀ ਪਰਫੋਰਮੈਂਸ। ਆਈ ਵੁੱਡ ਲਵ ਟੂ ਟਾਕ ਅਬਾਊਟ ਹਰ, ਉਹ ਕੌਣ ਨੇ, ਕਿੱਥੋਂ ਨੇ, ਬੜਾ ਵਧੀਆ ਕੰਮ ਕੀਤਾ ਉਹਨਾਂ ਨੇ। ਉਹ ਵੈਸੇ ਤਾਂ ਡਿੰਪਲ ਦੇ ਸਰਕਲ 'ਚੋਂ ਸੀ, ਜੀ ਪਰ ਸਾਨੂੰ ਕੈਨੇਡਾ ਤੋਂ ਹੀ ਕੁੜੀ ਕਾਸਟ ਕਰਨ ਦਾ ਤਾਂ ਸੀਗਾ ਵੀ ਵੈਸੇ ਤਾਂ ਇੱਥੋਂ ਐਕਟਰ ਮਿਲ ਹੀ ਜਾਣੇ ਸੀ ਸਾਨੂੰ, ਪਰ ਜਦੋਂ ਐਕਸੈਂਟ ਕੈਨੇਡਾ ਦਾ ਚਾਹੀਦਾ ਹੋਵੇ ਤਾਂ ਇੱਥੋਂ ਦੇ ਐਕਟਰ ਜਿਹੜੇ ਉਹ ਐਫਰਟ ਮਾਰਨ ਲੱਗ ਜਾਂਦੇ, ਮਿਹਨਤ ਕਰਨ ਲੱਗ ਜਾਂਦੇ, ਉਹਨੂੰ ਮੇਕਓਵਰ ਕਰਨ ਲੱਗ ਜਾਂਦੇ ਹੈਗੇ, ਜੀ ਐਕਟਿੰਗ ਵੀ ਵਧਾ ਚੜਾ ਕੇ ਕਰਨ ਲੱਗ ਜਾਂਦੇ ਬੇਸਿਕਲੀ, ਹੈ ਨਾ, ਜਿੱਦਾਂ ਕਿੱਦਾਂ, ਮਤਲਬ ਐਂ ਸਾਰੇ ਵੀ ਨਹੀਂ ਕਰਦੇ ਹੈ ਨਾ। ਨਹੀਂ, ਤੇ ਸਾਨੂੰ ਇਹ ਸੀ ਕਿ ਬਹੁਤ ਰੀਅਲ ਜਿਹਾ ਲੱਗੇ ਵੀ ਕੈਨੇਡਾ ਦਾ ਐਕਸੈਂਟ, ਵੀ ਐਂ ਨਾ ਲੱਗੇ ਵੀ ਕ੍ਰੀਏਟ ਕੀਤਾ ਹੋਇਆ। ਤਾਂ ਡਿੰਪਲ ਦੇ ਸਰਕਲ 'ਚੋਂ ਸੀ ਰਮਨ, ਤੇ ਰਮਨ ਨੂੰ ਕਾਸਟ ਕੀਤਾ ਜਦੋਂ ਇੱਥੇ ਆਏ ਤਾਂ ਉਹ, ਮਤਲਬ ਵੀ ਉਹਦਾ ਸੁਭਾਅ ਵੀ ਇੰਨਾ ਚੰਗਾ ਸੀ ਕੁੜੀ ਦਾ ਵੀ ਅਸੀਂ ਥੋੜੇ ਦਿਨਾਂ 'ਚ ਘੁਲ ਮਿਲ ਗਏ ਤਾਂ ਕੰਮ ਕਰਨਾ ਬਹੁਤ ਈਜ਼ੀ ਹੋ ਗਿਆ। ਤੇ ਐਕਟਰੈਸ ਉਹ ਸੱਚੀ ਬਹੁਤ ਮਿਹਨਤੀ ਆ, ਉਹ ਜੇ ਜੇ ਡਿੰਪਲ ਨੂੰ ਨਹੀਂ ਪੁੱਛ ਰਹੀ ਤਾਂ ਮੈਨੂੰ ਪੁੱਛ ਰਹੀ ਹੁੰਦੀ ਸੀ ਵੀ ਆਹ ਕਿਵੇਂ ਆਹ ਕਿਵੇਂ ਆਹ ਕਿਵੇਂ, ਜੇ ਮੈਨੂੰ ਨਹੀਂ ਪੁੱਛ ਰਹੀ ਤਾਂ ਉਹ ਡਿੰਪਲ ਨੂੰ ਪੁੱਛ ਰਹੀ ਹੁੰਦੀ ਸੀ ਵੀ ਆਹ ਕਿਵੇਂ ਆਹ ਕਿਵੇਂ, ਕਿਉਂਕਿ ਐਜ਼ ਅ ਰਾਈਟਰ ਮੈਂ ਦੱਸਦਾ ਸੀ ਉਹਨੂੰ, ਐਜ਼ ਅ ਡਾਇਰੈਕਟਰ ਡਿੰਪਲ ਦੱਸਦਾ ਸੀਗਾ। ਉਹ ਕੁੜੀ ਨੇ ਬਹੁਤ ਮਿਹਨਤ ਕੀਤੀ ਤੇ ਬਹੁਤ ਸੋਹਣਾ ਕੰਮ ਕੀਤਾ, ਮੈਨੂੰ ਲੱਗਦਾ ਵੀ ਡਿੰਪਲ, ਮੈਨੂੰ ਲੱਗਦਾ ਵੀ ਉਹਨੇ ਆਪਣੇ ਨਾਲ ਅਗਲੀ ਫਿਲਮ ਕਰਨੀ, ਉਹਨੇ ਸਟਾਰ ਬਣਿਆ, ਉਹਨੇ ਬਿਜ਼ੀ ਹੋ ਜਾਣਾ, ਬਿਜ਼ੀ ਹੋ ਜਾਣਾ ਬਹੁਤ ਜ਼ਿਆਦਾ। ਡਿੰਪਲ, ਪਹਿਲਾਂ ਤਾਂ ਥੈਂਕ ਯੂ, ਕਿਉਂਕਿ ਜਿਹੜਾ ਕੈਨੇਡੀਅਨ ਐਕਸੈਂਟ ਦਾ ਮਜ਼ਾਕ ਉਡਾਇਆ ਜਾਂਦਾ ਇੱਥੋਂ ਦੇ ਬੱਚਿਆਂ ਦਾ, ਸੱਚੀ ਬਹੁਤ ਦੁੱਖ ਲੱਗਦਾ। ਕਿਉਂਕਿ ਸੱਚੀ ਜੋ ਰਾਜ ਕਹਿ ਰਹੇ ਬਿਲਕੁਲ ਸਹੀ ਹੈ, ਸਾਰੇ ਜਾਣੇ ਇਹੋ ਜਿਹੀ ਇੱਦਾਂ ਗੱਲ ਨਹੀਂ ਕਰਦੇ। ਔਰ ਜੀ ਥੈਂਕ ਯੂ, ਉਹ ਜਿਹੜੀ ਬਾਰੀਕੀ ਹੈ ਨਾ ਇਸ ਚੀਜ਼ ਨੂੰ ਸਮਝਣਾ ਬੜਾ ਜ਼ਰੂਰੀ ਹੈ, ਕਿਉਂਕਿ ਉਹ ਨਹੀਂ ਤਾਂ ਬਹੁਤ ਈਜ਼ੀ ਹੈ ਇਹੋ ਜਿਹੀ ਕਾਮੇਡੀ ਕ੍ਰੀਏਟ ਕਰਨਾ ਕਿਸੇ ਦੇ ਐਕਸੀਡੈਂਟ ਦਾ ਮਜ਼ਾਕ ਉਡਾ ਕੇ। ਸਿਨੇਮਾਟੋਗ੍ਰਾਫੀ ਮੈਨੂੰ ਬੜੀ ਕਮਾਲ ਦੀ ਲੱਗੀ, ਟੈਕਨੀਕਲੀ ਬਹੁਤ ਸਾਊਂਡ ਹੈ ਵੈਬ ਸੀਰੀਜ਼, ਐਂਡ ਦੈਟ ਵਾਜ਼ ਇੰਪ੍ਰੈਸਿਵ ਮੇਰੇ ਵਾਸਤੇ। ਪੰਜਾਬੀ ਵੈਬ ਸੀਰੀਜ਼ ਨੂੰ ਇੰਨਾ ਟੈਕਨੀਕਲੀ ਸਾਊਂਡ ਦੇਖਣਾ, ਬੜੀ ਖੁਸ਼ੀ ਹੋਈ। ਸੋ ਉਸ ਚੀਜ਼ ਉੱਤੇ ਵੀ ਖਾਸ ਤਵੱਜੋ ਦਿੱਤੀ ਗਈ ਹੈ, ਆਈ ਕੈਨ ਟੈਲ। ਐਕਚੁਅਲੀ ਜੀ ਸਿਨੇਮੇਟੋਗ੍ਰਾਫੀ ਨੂੰ ਲੈ ਕੇ ਮੈਂ ਐਕਟਿੰਗ ਤੋਂ ਬਾਅਦ ਸਭ ਤੋਂ ਜ਼ਿਆਦਾ ਕੰਸਰਨ ਮੈਂ ਸਿਨੇਮੇਟੋਗ੍ਰਾਫੀ ਨੂੰ ਲੈ ਗਈ ਸੀ, ਕਿਉਂਕਿ ਕਿਤੇ ਨਾ ਕਿਤੇ ਮੈਂ ਵੀ ਉਸ ਲਾਈਨ ਨਾਲ ਜੁੜਿਆ ਹੋਇਆ ਤੇ ਮੈਂ ਵੀ ਕਰਦਾ ਰਿਹਾ ਸਿਨੇਮੇਟੋਗ੍ਰਾਫੀ, ਮੇਰਾ ਵੀ ਫੀਲਡ ਰਿਹਾ ਡਾਇਰੈਕਸ਼ਨ ਦੇ ਨਾਲ। ਤੇ ਮੈਨੂੰ ਏਦਾਂ ਸੀਗਾ ਜਿਹੜੀ ਚੀਜ਼ ਮੈਂ ਕਰ ਰਿਹਾ ਮੈਂ ਤਾਂ ਕਰ ਹੀ ਰਿਹਾ, ਮੈਂ ਆਪਣੇ ਆਪ ਨੂੰ ਉਸ ਟੋਪ ਨੋਚ ਕੈਟਾਗਰੀ ਦੇ ਵਿੱਚ ਤਾਂ ਆਪਣੇ ਆਪ ਨੂੰ ਕੰਸਿਡਰ ਹੀ ਨਹੀਂ ਕਰਦਾ, ਕਿਉਂਕਿ ਮੇਰਾ ਜੋ ਪਹਿਲਾ ਪਿਆਰ ਹੈ ਉਹ ਡਾਇਰੈਕਸ਼ਨ ਹੀ ਰਹੀ ਹੈ। ਤੇ ਜਦੋਂ ਅਸੀਂ ਦੇਖ ਰਹੇ ਸੀਗੇ ਸਿਨੇਮੇਟੋਗ੍ਰਾਫੀ ਦੀ ਕੌਣ ਜ਼ਿੰਮੇਵਾਰੀ ਲਊਗਾ, ਤੇ ਉਹ ਸਰਕਲ ਦੇ ਵਿੱਚੋਂ ਹੀ, ਜਿੱਦਾਂ ਹੁਣ ਸਰਕਲ ਜ਼ਿਆਦਾ ਰਿਪੀਟ ਹੋ ਰਿਹਾ ਵਰਡ ਮੇਰੇ ਖਿਆਲ 'ਚ ਇੰਟਰਵਿਊ 'ਚ, ਏਦਾਂ ਨਹੀਂ ਲੱਗਣਾ ਚਾਹੀਦਾ ਕਿ ਅਸੀਂ ਸਾਰਾ ਕੁਝ ਸਰਕਲ 'ਚ ਹੀ ਕੱਢ ਲਿਆ। ਬਟ ਯੈਸ ਇਹ ਜ਼ਰੂਰ ਹੈਗਾ ਸੀਗਾ ਜੀ ਕਿ ਜਿਹੜੇ ਉਹ ਨੇਮ ਆ ਅਨਿਲ ਦਵਈਆ ਜੀ ਨੇ, ਬਹੁਤ ਪੜ੍ਹੇ ਲਿਖੇ DOP ਨੇ, ਸਿਨੇਮੇਟੋਗ੍ਰਾਫਰ ਨੇ, ਮੈਚਿਓਰ ਨੇ, ਉਹਨਾਂ ਨੂੰ ਫਿਲਮ ਮੇਕਿੰਗ ਦੀ ਡਾਇਰੈਕਸ਼ਨ ਪੁਆਇੰਟ ਆਫ ਵਿਊ ਤੋਂ ਵੀ ਸੈਂਸ ਬਹੁਤ ਹੈ। ਤੇ ਉਹਨਾਂ ਦੀ ਤੁਸੀਂ ਇਹ ਕਹਿ ਸਕਦੇ ਹੋ ਵੀ ਤਾਂ ਹੈਰੀਡੇਟਰੀ ਉਹ ਚੱਲੇ ਆ ਰਹੇ ਆ, ਉਹਨਾਂ ਦੇ ਡੈਡ ਨੇ, ਉਹ ਬਹੁਤ ਰੀਨੋਨਡ ਫੇਸ ਆ ਬੋਂਬੇ ਬਾਲੀਵੁੱਡ ਦੇ ਵਿੱਚ, ਉੱਥੇ ਉਹ ਬਹੁਤ ਗੈਫਰ ਰਹੇ ਆ, ਬਹੁਤ ਉੱਚੇ ਮੁਕਾਮ ਦੇ ਗੈਫਰ ਨੇ। ਸੋ ਉਹਨਾਂ ਦੀ ਜਿਹੜੀ ਘਰ ਦਾ ਇਨਵਾਇਰਮੈਂਟ ਆ ਉਹੀ ਫਿਲਮ ਮੇਕਿੰਗ ਸਿਨੇਮੇਟੋਗ੍ਰਾਫੀ ਉਹਦੇ ਵਿੱਚ ਹੀ ਉਹ ਵੱਡੇ ਹੋਏ ਆ।
ਤੇ ਦੂਸਰੀ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹ ਸਾਡੇ ਹਮ ਉਮਰ ਹੀ ਆ, ਸਾਡੇ ਤੋਂ 1-2 ਸਾਲ ਹੀ ਮੇਰੇ ਖਿਆਲ 'ਚ ਮੇਰੇ ਤੋਂ ਵੱਡੇ ਹੋਣਗੇ। ਤੇ ਇੱਕ ਨਾ ਵੇਵ ਲੈਂਥ 'ਚ ਹੀ ਮੈਚ ਕਰ ਗਈ ਸੀ ਉਹਨਾਂ ਨਾਲ ਮੇਰੀ ਫਸਟ ਮੀਟਿੰਗ 'ਚ, ਤੇ ਜਦੋਂ ਮੈਂ ਉਹਨਾਂ ਨੂੰ ਮੋਟਾ ਮੋਟਾ ਦੱਸ ਰਿਹਾ ਸੀ ਤੇ ਮੈਨੂੰ ਅੱਗੇ 2 ਪੁਆਇੰਟ ਐਡ ਕਰਕੇ ਦੱਸ ਦਿੰਦੇ ਸੀ ਹਮ ਇਸਕੋ ਐਸੇ ਵੀ ਕਰ ਸਕਤੇ ਹੈ। ਤੋ ਮੈਨੂੰ ਫਿਰ ਲੱਗਿਆ ਕਿ ਇਹ ਮੈਂ ਸਹੀ ਬੰਦੇ ਕੋਲੇ ਆਇਆ ਹੋਇਆ, ਇਹ ਮੇਰੀ ਹੈਡੇਕ ਸਾਰੀ ਮਤਲਬ ਗਾਇਬ ਕਰ ਦੂਗਾ। ਤੇ ਉਹੀ ਗੱਲ ਹੋਈ ਜੇ ਸਪੇਸ ਨਾਲ ਵੈਬ ਸੀਰੀਜ਼ ਸ਼ੂਟ ਹੋਈ ਆ, ਮੈਨੂੰ ਨਹੀਂ ਲੱਗਦਾ ਕਿ 10 ਐਪੀਸੋਡ ਜਿਹੜੇ ਅਸੀਂ ਸ਼ੂਟ ਕੀਤੇ ਆ ਉਹ ਇੱਕ ਇੰਨੇ ਇੰਨੇ ਕੁ ਟਾਈਮ ਦੇ ਵਿੱਚ ਹੋ ਸਕਦੇ ਸੀ। ਸਕਸੈਸ ਦਾ ਜਿਹੜਾ ਮਿਆਰ ਹੈ ਕੀ ਸੋਚਿਆ ਹੋਇਆ, ਕਦੋਂ ਪਤਾ ਲੱਗੇਗਾ ਤੁਹਾਡੇ ਵਾਸਤੇ, ਕਦੋਂ ਸੈਟੀਸਫਾਈਡ ਹੋਵੋਗੇ ਕਿ ਡ੍ਰੀਮਲੈਂਡ ਹੁਣ ਸਕਸੈਸ ਹੋ ਗਈ ਹੈ? ਕੀ ਪਰਿਭਾਸ਼ਾ ਹੈ ਤੁਹਾਡੇ ਵਾਸਤੇ ਵੈਨ ਇਟ ਕਮਸ ਟੂ ਡ੍ਰੀਮਲੈਂਡ ਦਾ ਸਕਸੈਸ? ਡਿੰਪਲ ਐਕਚੁਅਲੀ ਜਿਵੇਂ ਨੰਬਰ ਸਿਸਟਮ ਤੋਂ ਤਾਂ ਆਪਾਂ ਕਦੇ ਗੈਸ ਕਰ ਨਹੀਂ ਸਕਦੇ ਜੀ, ਜੇ ਆਪਾਂ ਪਲੇਟਫਾਰਮ ਦੀ ਗੱਲ ਕਰੀਏ। ਰਾਈਟ, ਜਿੰਨਾ ਟਾਈਮ ਲੋਕਾਂ ਦੇ ਵਿੱਚ ਗੱਲ ਨਹੀਂ ਹੁੰਦੀ, ਲੋਕ ਸਾਡੇ ਕਰੈਕਟਰਸ ਨੂੰ ਆਪਣੇ ਨਾਲ ਢਾਲ ਕੇ ਪੇਸ਼ ਨਹੀਂ ਕਰ ਰਹੇ ਆਪਣੇ ਸੋਸ਼ਲ ਮੀਡੀਆ ਤੇ ਜਾਂ ਰੀਅਲ ਲਾਈਫ ਦੇ ਵਿੱਚ, ਉਹਨਾਂ ਟਾਈਮ ਸਾਨੂੰ ਕਿਤੇ ਨਾ ਕਿਤੇ ਇਹ ਚੀਜ਼ ਦੇਖਣ ਦੇ ਵਿੱਚ ਥੋੜੀ ਪੇਸ਼ੈਂਸ ਵੀ ਰੱਖਣੀ ਪਊਗੀ, ਕਿਉਂਕਿ ਇੰਸਟੈਂਟ ਤਾਂ ਹੋ ਨਹੀਂ ਸਕੂਗਾ ਮੇਰੇ ਖਿਆਲ ਦੇ ਵਿੱਚ, ਕੰਟੈਂਟ ਵੀ ਲੰਬਾ ਹੈ। ਤੇ ਪਰਿਭਾਸ਼ਾ ਮੈਂ ਉਹੀ ਗੱਲ ਆਈ, ਮੈਂ ਨੰਬਰ ਸਿਸਟਮ ਦੇ ਵਿੱਚ ਤਾਂ ਜਾਊਂਗਾ ਨਹੀਂ ਕਿ ਇੰਨੇ ਮਿਲੀਅਨ ਹੋ ਗਿਆ ਤੇ ਮੈਂ ਸਮਝੂਗਾ ਕਿ ਹਿੱਟ ਹੋ ਗਿਆ ਐਪੀਸੋਡ ਜਾਂ ਇਹ ਠੀਕ ਠਾਕ ਰਹਿ ਗਿਆ। ਲੋਕਾਂ ਨੇ ਐਕਸੈਪਟ ਕਰ ਲਈ ਤੇ ਸਾਨੂੰ ਆਪਣੇ ਆਪ ਹੀ ਰਿਸਪੋਂਸ ਆਉਣਾ ਸ਼ੁਰੂ ਹੋ ਜਾਊਗਾ। ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਕਿ ਅਸੀਂ ਕਿੱਥੇ ਸਟੈਂਡ ਕਰ ਰਹੇ ਹਾਂ, ਤੇ ਉਹਦੀ ਥੋੜੀ ਹੈਗੀ ਆ, ਉਹਨੂੰ ਲੈ ਕੇ ਕੰਸਰਨਡ ਹੈਗੇ ਆ ਕਿ ਦੇਖੋ ਰਿਸਪੋਂਸ ਜਿਹੜਾ ਇਨੀਸ਼ੀਅਲ ਰਿਸਪੋਂਸ ਹੋਣਾ ਹੈ ਉੱਥੋਂ ਹੀ ਸਾਨੂੰ ਪਤਾ ਲੱਗੂਗਾ ਕਿ ਅਸੀਂ ਲੋਕਾਂ ਨੂੰ ਕਿੰਨਾ ਕੁ ਕਨੈਕਟ ਕਰ ਸਕੇ ਲੋਕਾਂ ਨਾਲ ਕੰਟੈਂਟ ਨੂੰ ਲੈ ਕੇ। ਹੁਣ ਆਪਾਂ ਦੱਸ ਦਈਏ ਕਿ ਕਦੋਂ ਰਿਲੀਜ਼ ਹੋ ਰਹੀ ਹੈ, ਕਿੱਥੇ ਰਿਲੀਜ਼ ਹੋ ਰਹੀ ਹੈ ਤਾਂ ਕਿ ਸਾਰੇ ਦੇਖ ਸਕਣ। ਜੀ, ਬ੍ਰਾਊਨ ਸਟੈਂਗ ਰੈਕਡ ਹੈ ਜਿਹੜਾ ਚੈਨਲ ਹੈ, YouTube ਚੈਨਲ ਹੈ, ਉੱਥੇ ਆਪਾਂ ਰਿਲੀਜ਼ ਕਰ ਰਹੇ ਹਾਂ ਜੀ। ਨਾਈਸ। ਔਰ YouTube ਦੀ ਜਿਹੜਾ ਦਾਇਰਾ ਨਾ ਬਹੁਤ ਵੱਡਾ, ਬਹੁਤ ਵੱਡਾ। ਇਹ ਤਾਂ ਹੋ ਸਕਦਾ ਵੀ ਨੈਟਫਲਿਕਸ ਜਾਂ ਐਮਾਜ਼ਾਨ ਕਿਸੇ ਕੋਲ ਹੋਵੇ ਕਿਸੇ ਕੋਲ ਨਾ ਹੋਵੇ, ਬਟ ਵੈਨ ਇਟ ਕਮਸ ਟੂ YouTube ਉਹਦਾ ਕੋਈ ਲਿਮਿਟਲੈਸ ਹੈ। ਸੋ ਮੈਨੂੰ ਐਂ ਲੱਗਦਾ ਕਿ ਜਗ੍ਹਾ ਜਗ੍ਹਾ ਤੇ ਪਹੁੰਚੂਗੀ ਔਰ ਜਿਹੜੀ ਤੁਹਾਡੀ ਸਾਰਿਆਂ ਦੀ ਮਿਹਨਤ ਰੰਗ ਲਿਆਓਗੇ, ਆਈ ਐਮ ਸ਼ੋਰ। ਰਾਜ, ਤੁਹਾਡੀ ਰਾਈਟਿੰਗ ਦੇ ਪਰਸਪੈਕਟਿਵ ਤੋਂ ਜੇ ਗੱਲ ਕਰੀਏ ਤਾਂ ਕਦੋਂ ਤੁਸੀਂ ਸੈਟੀਸਫਾਈਡ ਹੋਵੋਗੇ ਕਿ ਜਦੋਂ ਡ੍ਰੀਮਲੈਂਡ ਦਾ ਮੈਨੂੰ ਇਹ ਫੀਡਬੈਕ ਮਿਲਿਆ ਇਹਦਾ ਮਤਲਬ ਮੈਂ ਸਕਸੈਸਫੁਲ ਹੋ ਗਿਆ? ਜੇ ਆਪਾਂ ਲਰਨਿੰਗ ਦੀ ਗੱਲ ਕਰੀਏ ਤਾਂ ਰੋਜ਼ ਆਪਾਂ ਨਵਾਂ ਕੁਝ ਸਿੱਖਦੇ ਹਾਂ, ਤਾਂ ਮੈਂ ਜਿਹੜੀਆਂ ਵੀ ਫਿਲਮਾਂ ਰਿਲੀਜ਼ ਹੋਈਆਂ ਮੈਂ ਪਿਛਲਾ ਕੰਮ ਦੇਖਦਾ ਤਾਂ ਮੈਂ 1-2 ਵਾਰ ਤੋਂ ਵੱਧ ਕੋਈ ਫਿਲਮ ਨਹੀਂ ਦੇਖੀ ਹੋਣੀ ਆਪਦੀ, ਕਿਉਂਕਿ ਮੈਨੂੰ ਲੱਗਣ ਲੱਗ ਜਾਂਦਾ ਹੋਰ ਵਧੀਆ ਹੋ ਸਕਦਾ ਸੀ। ਤਾਂ ਡ੍ਰੀਮਲੈਂਡ ਜੇ ਐਪਰੀਸ਼ੀਏਟ ਹੁੰਦੀ ਹੈ ਤਾਂ ਮੈਨੂੰ ਐਂ ਲੱਗੂਗਾ ਕਿ ਮੈਂ ਰੋਮਾਂਸ ਵੀ ਕਰ ਸਕਦਾ ਤੇ ਕਾਮੇਡੀ ਵੀ ਕਰ ਸਕਦਾ, ਮੇਰੇ ਲਈ ਇਹੀ ਰਿਵਾਰਡ ਹੋਊਗਾ। ਤੇ ਮੈਂ ਡੈਫੀਨੇਟਲੀ ਮੈਨੂੰ ਲੱਗਦਾ ਗਾ ਵੀ ਡ੍ਰੀਮਲੈਂਡ ਲੋਕਾਂ ਨੂੰ ਬਹੁਤ ਪਸੰਦ ਆਊ। ਜਿਵੇਂ ਸਿਕੰਦਰ ਦੀ ਪ੍ਰਾਪਤੀ ਇਹ ਸੀਗੀ ਵੀ ਉਹ ਹਰ ਮੁੰਡੇ ਨੂੰ ਲੱਗਦਾ ਸੀ ਵੀ ਯਾਰ ਜਿਹੜੇ ਮੁੰਡੇ ਫਿਲਮ 'ਚ ਹੈਗੇ ਆ ਕੋਈ ਉਹਨਾਂ ਦੇ ਦੋਸਤ ਵਰਗਾ, ਕੋਈ ਭਰਾ ਵਰਗਾ, ਕੋਈ ਆਪਦੇ ਵਰਗਾ ਲੱਗਦਾ ਉਹਨਾਂ ਨੂੰ, ਤਾਂ ਡ੍ਰੀਮਲੈਂਡ ਵੀ ਉੱਦਾਂ ਹੀ ਆ। ਇਹਦੇ 'ਚ ਹਰ ਕਰੈਕਟਰ ਸਭ ਦੇ ਨੇੜੇ ਤੇੜੇ ਕਿਤੇ ਨਾ ਕਿਤੇ ਜਾਂ ਆਪਦੇ ਆਪ 'ਚ ਹੋਊਗਾ ਹੀ ਹੋਊਗਾ। ਤਾਂ ਮੈਂ ਡੈਫੀਨੇਟਲੀ ਮੈਨੂੰ ਬਹੁਤ ਉਮੀਦ ਹੈ ਕਿ ਲੋਕਾਂ ਇਹ ਬਹੁਤ ਪਸੰਦ ਆਊਗੀ ਵੈਬ ਸੀਰੀਜ਼, ਅਤੇ ਉਹੀ ਰਿਵਾਰਡ ਹੋਊਗਾ ਹੀ ਸਾਡਾ ਜੇ ਲੋਕ ਪਸੰਦ ਕਰਨਗੇ ਤਾਂ ਫੀਡਬੈਕ ਪਤਾ ਲੱਗੂਗਾ। I can't wait. Main jivein keh rahi si na, main 2 episode dekhne hai. I want to see more. So tusi har hafte sanu udeek karaoge and I think it's worth the wait. Congratulations to both of you. Thank you so much. Thank you. Thank you so much. Thank you so much. Thank you. Thank you.